स्वागत करांगे परमेश्वर अज जो भी वचन लागे आया वेलकम जी ताड़ियां मारो हालेलुया खुश हो सब जन हाँ जी एवरीबॉडी हैप्पी यस एक बार ताड़ा मारो यीशु के नाम एक क्लैप ऑफ प्रेज़ टू जीसस सब जन अखां मिटी है प्लीज क्लोज योर आईज आपां उस खुदा नु याद करिए रेस्ट रिमेंबर दैट लॉर्ड जिसने सानू बनाया द वन हू क्रिएटेड अस जिसने धरती समान बनाया हु मेड हेवन एंड अर्थ थैंक यू खुदा थैंक यू लॉर्ड प्रभु लॉर्ड असीं तुहाडा धन्नवाद करदे हां वी थैंक यू प्रभु तू सब कुछ करन दी ताकत रख यू हैव द एबिलिटी टू डू एवरीथिंग मेरे पिता माय फादर तुहाडा पवित्र आत्मा काम करे फादर लेट योर होली स्पिरिट वर्क मेरे अब्बा माय फादर तुसी महान हो यू आर द ऑलमाइटी तुसी सब तो उच्चे ते सच्चे परमेश्वर हो यू आर अबव ऑल प्रभु तेरे वर्गा कोई नहीं देयर इज नोबडी लाइक यू ना कोई होया ना कोई होना देयर इज नोबडी लाइक यू एंड देयर विल नेवर बी एनीबॉडी लाइक यू प्रभु तुसी महान हो यू आर द ऑलमाइटी तुसी साडे नाल गल्लां करदे हो यू टॉक टू अस प्रभु तुसी साडियां गवाहियां बणाउंदे हो यू मेक आवर टेस्टिमनीज साडे दिलां ते गुर्दियां नूं जानण वाले खुदा हो यू नो आवर हार्ट्स आर थॉट्स आर किडनीज जो मांगदे आ तुसी ओ देण वाले परमेश्वर हो व्हाटएवर वी आस्क फॉर यू गिव इट टू अस प्रभु असीं तुहाडा धन्नवाद करदे आ लॉर्ड वी थैंक यू हर गल विच इन एवरी वे हर पल विच इन एवरी ब्रेथ हर सांस विच एवरी ब्रेथ यीशु तुहाडा धन्नवाद लॉर्ड जीसस वी थैंक यू प्रभु यीशु मसीह दे नाम विच इन द नेम ऑफ जीसस क्राइस्ट जो भी असीं मांगदे हां व्हाटएवर वी आस्क फॉर मांग जन पा लेने वी आस्क फॉर एंड वी रिसीव आमेन हालेलुया माइक वाला दबे तेरा प्रभु ब्लेस करें प्रभु ब्लेस करें मे द लॉर्ड ब्लेस यू आमेन खुश हो नवे साल दे विच एवरीबॉडी हैप्पी न्यू ईयर आज पहला दिन है टुडे इज द फर्स्ट डे सब नु खुश होना चाहिए एवरीबॉडी शुड बी हैप्पी ये साल साडे लई एक सुख दा साल बने दिस मे बी अ पीसफुल ईयर फॉर अस पर सच दसां बट आई टेल यू द ट्रुथ इस साल दे विच बहुत सारे पुराने जेडे लोग सी नवी सी मेनी प्रोफिट्स ऑल प्रोफिट्स उन्होंने प्रोफेसियां कीतियां कि इस साल दे विच बड़ा कुछ होवेगा दे प्रोफेसाइज दैट मेनी थिंग्स वुड हैपन इन दिस ईयर तो कई साडे रब दे दास इदां दे ओ प्रोफेसियां नु देख के ही भविष्यवाणियां कर दिंदे आ एंड सम ऑफ आवर सर्वेंट्स ऑफ द लॉर्ड दे डोंट लुक एट देयर प्रोफेसीज दे जस्ट मेक देयर ओन प्रोफेसी मैं तुहानू सच दसदा मेरे को एक बुक है आई हैव अ बुक उस लेडी दी मैं जदों बुक पढ़दा When I read the book of that lady, 85% of the galan sach hundiyan. 85% of what she says is true. Agar je main chahwa, if I want to, chhoti mutti main bhi keh sakda, prophecy kar sakda. Yeah, with lies, well, I could make a prophecy as well. Main lokan ton khush ho junga, bhai prophet ban junga ji. Wah. I would be happy with people, and they would say, "Wow, he's a prophet." मगर मैं अपने खुदा तो नहीं but not from my lord not from god hallelujah मैं अपने खुदा तो नहीं बड़ा बन सकता i can never be bigger than my god मैं चाहना कि खुदा जो मेरे ना गल करदा मैं ਤੁਹਾਡੇ ਨਾਲ ਉਹ ਕਰ ਸਕਾਂ i can only speak with what he says to me i can pass it on to you hallelujah तो इस करके जो मेरे ਭੈਣ ਤੇ ਭਰਾਓ ਤੁਹਾਡੇ ਨਾਲ ਖੁਦਾ ਗੱਲ ਕਰਦਾ ਉਹ ਗੱਲ ਕਰਿਆ ਕਰੋ ਕਦੇ ਵੀ ਅਸੀਂ ਦੁਨਿਆਵੀ ਗੱਲ ਨਹੀਂ ਕਰਨੀ only speak what God speaks with you. Don't speak with earthly things. ਮੈਂ ਨਵੀ ਨੂੰ ਜਾਣਦਾ ਇੱਕ ਪਾਸਟਰ ਨੂੰ ਜਾਣਦਾ ਰੱਬ ਦੇ ਦਾਸ ਨੂੰ ਜਾਣਦਾ I know servant of the Lord. ਜਿਹੜਾ ਉਹ ਬੁੱਕ ਪੜ੍ਹ ਕੇ ਪ੍ਰੋਟੈਸਟ ਦਿਨ ਪ੍ਰੋਫੈਸਰ ਕਰਦਾ ਪ੍ਰੋਫੈਸਰ ਕਰਦਾ Read that same book and prophesize. ਔਰ ਉਹ ਗੱਲਾਂ ਮੈਂ ਪਹਿਲਾਂ ਕਰ ਸਕਦਾ And I could probably say those things before him. ਪਰ ਕੁਝ ਗੱਲਾਂ ਮੈਂ ਤੁਹਾਡੇ ਨਾਲ ਕਰ ਚੁੱਕਾ ਇੱਥੇ ਦੱਸ ਚੁੱਕਾ ਆ ਮੈਂ ਪ੍ਰੋਫੈਸੀਆਂ ਨਹੀਂ ਕੀਤੀਆਂ ਉਹ ਗੱਲਾਂ ਸੱਚ ਹੋਣੀਆਂ ਦੇਖ ਲਿਓ But some things I've already shared with you. ਤੇ ਨਾ ਉਹ ਬੁੱਕਾਂ 'ਚ ਲਿਖੀਆਂ ਗਈਆਂ And they're not written in the books.
ਮੈਂ ਗੱਲ ਇੰਡੀਆ ਦੀ ਨਹੀਂ ਗੱਲ ਪੰਜਾਬ ਦੀ ਕੀਤੀ ਸੀ I didn't talk about the whole of India I talked about Punjab ਕਿਹੜੇ ਪੰਜਾਬ ਨੂੰ ਚਲਾਉਣਗੇ Who will run Punjab Hallelujah ਮੈਂ ਕੋਈ ਪ੍ਰੋਫੀਸੀ ਨਹੀਂ ਕੀਤੀ I didn't prophesy ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ I told you in the first place ਖੁਦਾ ਨੇ ਦਿਮਾਗ ਦਿੱਤਾ ਹੈ ਜਦੋਂ ਦਿਮਾਗ ਸਭ ਕੁਝ ਕਰਦਾ ਹੈ ਸੋਚਦਾ ਹੈ ਤੇ ਖੁਦਾ ਕਰਵਾਉਂਦਾ ਹੈ God has given us a brain when the brain works God makes us use that brain Hallelujah ਸਭ ਤੋਂ ਪਹਿਲਾਂ ਆਪਾਂ ਪ੍ਰਭੂ ਦਾ ਬਦਨ ਆਪਣੇ ਅੰਦਰ ਲਈਏ First we are going to have the body of Christ ਫਿਰ ਤੁਹਾਨੂੰ ਗਹਿਰੇ ਗਹਿਰੇ ਗੱਲਾਂ ਦੇ ਨਾਲ ਵਚਨਾਂ ਦੇ ਨਾਲ ਸੁਣਾਵਾਂਗੇ Then we will share the word with you ਆਈਏ ਉਹੀ ਪਹਿਲੇ First Corinthians chapter 11 verse 23 to 34 For I see from the Lord what I have also passed on to you The Lord Jesus on the night he was betrayed took bread and when he had given thanks he broke it and said this is my body which is for you Do this in remembrance of me In the same way after supper he took the cup saying this cup is a new covenant in my blood Do this whenever you drink it in remembrance of me Whenever you eat this bread and drink this cup, you proclaim the Lord's death until he comes. Therefore, whoever eats the bread or drinks the cup of the Lord in an unworthy manner will be guilty of sinning against the body and the blood of the Lord. A man ought to examine himself before he eats of the bread and drinks of the cup. For anyone who eats and drinks without recognizing the body of the Lord eats and drinks judgment on himself. That is why many among you are weak and sick and a number of you have fallen asleep. But if we judged ourselves, we would not come under judgment. When we are judged by the Lord, we are being disciplined so that we will not be condemned with the world. So then, my brothers, when you come together to eat, wait for each other. If anyone is hungry, he should eat at home, so that when you meet together, it may not result in judgment. And when I come, I will give you further directions. Amen. Amen. वैसे तरह पंजाबी दे विच प्लीज ਪਹਿਲਾ ਕ੍ਰੰਥੀਆ 11 ਅਧਿਆਏ 23 ਤੋਂ 34 ਆਏ ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ ਜਿਹੜੀ ਤੁਹਾਨੂੰ ਸੌਂਪ ਦਿੱਤੀ ਕਿ ਪ੍ਰਭੂ ਯਸੂ ਨੇ ਜਿਸ ਰਾਤ ਉਹ ਪੜਵਾਇਆ ਗਿਆ ਸੀ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ ਜਦ ਕਦੇ ਤੁਸੀਂ ਇਹਨੂੰ ਪੀਵੋ ਤਾਂ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ ਜਦ ਤੀਕ ਉਹ ਨਾ ਆਵੇ ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ ਪਰ ਮਨੁੱਖ ਆਪਣੇ ਆਪ ਨੂੰ ਪਰਖੇ ਅਤੇ ਇਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ ਜਿਹੜਾ ਖਾਂਦਾ ਅਤੇ ਪੀਂਦਾ ਹੈ ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਦੰਨ ਲਾ ਕੇ ਖਾਂਦਾ ਪੀਂਦਾ ਹੈ ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ ਅਤੇ ਕਈ ਸੁੱਤੇ ਪਏ ਹਨ ਪਰ ਜੇ ਅਸੀਂ ਆਪਣੇ ਆਪ ਨੂੰ ਜਾਂਚਦੇ ਤਾਂ ਜਾਂਚੇ ਨਾ ਜਾਂਦੇ ਪਰ ਜਾਂ ਜਾਂਚੇ ਜਾਂਦੇ ਹਾਂ ਤਾਂ ਪ੍ਰਭੂ ਤੋਂ ਤਾੜੇ ਜਾਂਦੇ ਹਾਂ ਤਾਂ ਜੋ ਅਸੀਂ ਸੰਸਾਰ ਨਾਲ ਦੋਸ਼ੀ ਨਾ ਠਹਿਰਾਏ ਜਾਈਏ ਸੋ ਹੇ ਮੇਰੇ ਭਰਾਵੋ ਜਾਂ ਤੁਸੀਂ ਖਾਣ ਲਈ ਇਕੱਠੇ ਹੋਵੋ ਤਾਂ ਇੱਕ ਦੂਜੇ ਦੀ ਉਡੀਕ ਕਰੋ ਜੇ ਕਿਸੇ ਨੂੰ ਭੁੱਖ ਲੱਗੇ ਤਾਂ ਆਪਣੇ ਘਰ ਵਿੱਚ ਖਾਵੇ ਕਿ ਤੁਹਾਡੇ ਇਕੱਠੇ ਹੋਣ ਤੋਂ ਤੁਹਾਨੂੰ ਡਰ ਨਾ ਲੱਗੇ ਅਤੇ ਰਹਿੰਦੀਆਂ ਗੱਲਾਂ ਨੂੰ ਪ੍ਰਭੂ ਨੇ ਉਸ ਰੋਟੀ ਨੂੰ ਲੈ ਕੇ ਤੋੜ ਕੇ ਆਪਣੇ ਚੇਲਿਆਂ ਨੂੰ ਦਿੱਤਾ ਜੀਸਸ ਕੱਟ ਸਮ ਬ੍ਰੈਡ ਹੀ ਬ੍ਰੋਕ ਇਟ ਐਂਡ ਹੀ ਗੇਵ ਇਟ ਟੂ ਹਿਸ ਡਿਸਾਈਪਲਸ ਆਖਿਆ ਇਹ ਮੇਰਾ ਬਦਨ ਹੈ ਐਂਡ ਹੀ ਸੈਡ ਦਿਸ ਇਜ਼ ਮਾਈ ਬਾਡੀ ਜਦ ਵੀ ਤੁਸੀਂ ਇਕੱਠੇ ਹੁੰਦੇ ਹੋ whenever you get together ਮੈਨੂੰ ਯਾਦ ਕਰੋ do this in remembrance of me ਮੇਰੇ ਬਦਨ ਨੂੰ ਖਾਓ eat my body ਔਰ ਖਾਂਦੇ ਰਹਿਣਾ ਜਦ ਤੱਕ ਮੈਂ ਵਾਪਸ ਨਾ ਆਵਾਂ keep doing this until I come again ਅਸੀਂ ਪ੍ਰਭੂ ਦਾ ਧੰਨਵਾਦ ਕਰੀਏ so we thank the lord ਅਸੀਂ ਸਭ ਜਨ ਇਕੱਠੇ ਹਾਂ we are all together
प्रभु नु याद करिए लेट्स रिमेंबर जीसस और प्रभु दे वचन नु अंदर ले एंड टेक द बॉडी ऑफ क्राइस्ट इनसाइड थैंक यू जीसस थैंक यू तो सेम वे परमेश्वर ने एक प्याला भी लिया इन द सेम वे जीसस टुक अ कप और आख्या एंड ही सेड ए प्याला नवीन हुंदा है दिस इज न्यू कोवेनेंट इन माय ब्लड जब भी तुसी इकट्ठे हुंदे हो व्हेनेवर यू गेट टुगेदर मेरी याद नु करना डू दिस टू रिमेंबर समथिंग और ए नवीन हुंदा प्याला पीना And drink this blood in the new covenant. और इसे तरह पींदे रहना जब तक मैं वापस ना आऊं. Keep drinking it until I come back again. प्रभु याद करो. So let's remember Jesus. और प्याले को अंदर लाओ. And check the blood of Jesus inside. Thank you, Jesus. आज ओ भैन भरा हाथ खड़ा करने के लिए माफी मांगी सी. Brothers, sisters, those who ask for forgiveness before you had the Holy Communion. मैं तानू सच दस्सण लगा मैंनू पता सी अज मैं माफी मंगवाई नहीं. I knew this was going to happen. That's why I didn't ask anybody to ask for forgiveness. मैं देखना चाहता सी कि किन्ने के लोग आए याद रखदे आ. I wanted to see how many people would remember. मैं खुद माफी मंगी है. I myself have asked for forgiveness. मैंनू तुसी देखया होवेगा शायद मेरे बोलां नू सुनया भी होवेगा. Maybe you see me, maybe you heard me. मैं स्पेशल माफी मंगी सी. I asked for forgiveness. मैं दसना क्यों चाहना Why do I want to tell you? ਅਸੀਂ ਭੁੱਲ ਜਾਂਦੇ ਆ ਜਦੋਂ ਖਾਣ ਲੱਗਦੇ ਆ ਅਸੀਂ ਭੁੱਲ ਜਾਂਦੇ ਆ ਜਦੋਂ ਪੀਣ ਲੱਗਦੇ ਆ ਇਹ ਕਦੇ ਨਹੀਂ ਭੁੱਲਣਾ ਦਿੱਤਾ ਹੋਇਆ ਯਿਸੂ ਦਾ We forget when we eat or drink don't forget who's provided this Jesus our God he's provided ਪਾਸਟਰ ਨੇ ਤੁਹਾਡੇ ਨਾਲ ਸਦਾ ਨਹੀਂ ਰਹਿਣਾ Pastor is not going to stay with you forever ਹਮੇਸ਼ਾ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਕਿਹਾ ਕਰਦਾ ਸੀ Jesus always said to his disciples ਕਿੰਨਾ ਕਿ ਚਿਰ ਮੈਂ ਤੁਹਾਡੇ ਨਾਲ ਰਵਾਂਗਾ How long can I stay with you ਇੱਕ ਬੰਦੇ ਦੇ ਵਿੱਚ ਇੱਕ ਲੜਕੇ ਦੇ ਵਿੱਚ ਜਦੋਂ ਭੂਤ ਦੀ ਆਤਮਾ ਸੀ when a young man had evil spirit in it ਲੈ ਕੇ ਆਏ they brought him ਕਹਿੰਦਾ ਮੇਰੇ ਕੋਲ ਕੋ ਲੈ ਕੇ ਆਏ ਮੇਰੇ ਚੇਲੇ ਆ ਗਿਆ so why did you bring him to me you got my disciples there ਯਿਸੂ ਕਹਿੰਦਾ ਮੇਰੇ ਕੋਲ ਕੋ ਲੈ ਕੇ ਆਏ ਮੇਰੇ ਚੇਲੇ ਆ ਗਏ ਭੂਤ ਕੱਢ ਸਕਦੇ ਆ why did you bring him to me my disciples are there they could remove ਚੇਲੇ ਕੀ ਕਹਿਣ ਲੱਗੇ ਆ ਕੀ ਕਹਿੰਦੇ ਚੇਲੇ what did the disciples say ਇਹ ਗੱਲ ਸਾਡੇ ਕੋਲ ਨਹੀਂ ਸੀ ਬਣਨੀ ਤੇਰੇ ਕੋਲ ਬਣਨੀ ਸੀ Jesus we couldn't do this only you could do this par main dasda yeshu ki kehnda hai or I say what Jesus says tusi mere naalo vadde vadde kam karoge you will do bigger things than what I do hallelujah main tanu kyon samjhauna chahunda ha why do you want to explain ki eh mat sochna ki pastor pray karega tad hovega jive Indrajit brother keh ke gaya main baith ke prarthna kiti te kam ho gaya don't say that the pastor is going to pray for you that's going to work you can pray yourself when you pray yourself he listens hallelujah ਬਹੁਤ ਸਾਰੇ ਪਾਸਟਰਾਂ ਦਾ ਅੱਡਾ ਬੰਦ ਹੋ ਜਾਂਦਾ ਇਸ ਤਰ੍ਹਾਂ ਉਹ ਜਰੂਰ ਗਾਈਡ ਕਰਦੇ ਆ ਉਹ ਅੱਡਾ ਸਮਝਦੇ ਉਹ ਅੱਡਾ ਪਾਸਟਰ ਅੱਡਾ ਸਮਝਦੇ ਆ ਇਹ ਅੱਡਾ ਨਹੀਂ ਹੈ ਇਹ ਮੇਰੇ ਯਿਸੂ ਦੀ ਕਲੀਸਿਆ ਹੈ ਦਿਸ ਇਜ਼ ਦ ਚਰਚ ਦਿਸ ਇਜ਼ ਦ ਚਰਚ ਆਫ ਜੀਸਸ ਔਰ ਮੈਂ ਚਰਵਾਹਾ ਹਾਂ ਮੇਰਾ ਫਰਜ਼ ਹੈ ਮੈਂ ਆਪਣੀ ਭੇਡਾਂ ਦੀ ਰਾਖੀ ਕਰਾਂ ਉਹਨਾਂ ਨੂੰ ਸਹੀ ਗਾਈਡ ਕਰਾਂ ਆਈ ਐਮ ਦ ਸ਼ੈਪਰਡ ਯੂ ਆਰ ਮਾਈ ਸ਼ੀਪ ਐਂਡ ਆਈ ਨੀਡ ਟੂ ਗਾਈਡ ਯੂ ਕਰੈਕਟਲੀ ਅੱਜ ਵੀ ਮੇਰੇ ਕੰਨਾਂ ਦੇ ਵਿੱਚ ਇੱਕ ਤਾਰ ਖੜਕਦੀ ਹੁੰਦੀ ਹੈ ਪਾਸਟਰ ਅੰਕਲ ਨੂਲਾ ਜੀ ਦੀ ਇੱਕ ਵੀਡੀਓ ਟੁਡੇ something rattling inside my head a video of uncle rula bahut sare bhan bhraon ne suni hogi guarantee hai maybe brothers or sisters have heard this oh kehnda jehdi meri church de vich member aande aa main unhan nu kuch sikhauna chahunda main unhan nu kuch sikhna nahi chahunda he says when people come to my church I want to teach them I do not want to learn from them ek bhan aayi a sister came unne gawahi ditti she gave a testimony ye meko video main labda reha main labba nahi bada labya main it's on video but I couldn't find it kyunki unna de kafi video ho chuke hai because there's been many videos aur us pastor ji ne ek gal kahi and the pastor said one thing kehnda bhan ji sister kehndi paaji tusi prarthna kiti brother you prayed te mera kaam ho gaya and whatever I wanted it's happened lokan ne taadiyan mariyan people clapped hallelujah 100% jadon kaam karda khuda ta assi taadiyan maarde when the lord works then yes we clap ohne khada kar liya utthi pastor ji ne ohnu pastor told him to stand up kehnda main vi tera paaji says I'm your brother kithon aayi ha where you come from kehndi main bus adde ton says from the bus stand kehnda kaate aayi ha what did you come on rakshya te baith ke on a rakshya ਕਹਿੰਦਾ ਰਕਸ਼ੇ ਵਾਲਾ ਫਿਰ ਖੈਣੀ ਤਮਾਕੂ ਵੀ ਖਾਂਦਾ ਹੋ ਸੋ ਦ ਗਾਈ ਹੂ ਬੋਟ ਯੂ ਮੇਬੀ ਹੀ ਵਾਸ ਹੈਵਿੰਗ ਸਿਗਰੇਟਸ ਐਂਡ ਟਬੈਕੋ ਪਾਨ ਵੀ ਖਾਂਦਾ ਹੋ ਸ਼ਾਇਦ ਕੋਈ ਮੇਬੀ ਅਦਰ ਥਿੰਗਸ ਕਹਿੰਦਾ ਉਹਨੂੰ ਵੀ ਤੂੰ ਕਿਹਾ ਹੋਣਾ ਭਾਜੀ ਮੈਨੂੰ ਲੈ ਕੇ ਜਾਈ ਮੇਬੀ ਯੂ ਸੇ ਭਾਜੀ ਬ੍ਰਦਰ ਟੇਕ ਮੀ ਥੇਰ ਕਹਿੰਦਾ ਮੇਰੀ ਤੁਲਨਾ ਉਸ ਭਾਜੀ ਨਾਲ ਕਰਦੀ ਸੋ ਯੂ ਆਰ ਕਨੈਕਟਿੰਗ ਮੀ ਵਿਦ ਦ ਸੇਮ ਪਰਸਨ
हालेलुया कहंदा ओ तेरा भाजी सी ही वाज योर ब्रदर ते मैं भी तेरा की लगा भाजी देन एम आई योर ते मेरी तुलना तू उस इंसान दे नाल कर रही है जेड़ा तमाकू खांदा सो यू आर कंपेयरिंग मी टू द वन हु हैज टोबैको हालेलुया जे आज असी किसी नु कोई गाइड कर लगदे हां अगले कहंदे आ मैं तैनू पास्टर नहीं कहना टुडे इफ यू गाइड समबडी दे से नो आई एम नॉट गोना कॉल यू अ पास्टर मैं किसी नु चाहुंदा भी नहीं मेनू कोई पास्टर कवे आई डोंट वांट एनीबॉडी टू कॉल मी अ पास्टर हालेलुया मैं खुदा दा दास है मैं सिर्फ प्रचार करदा हां ਤੁਹਾਡਾ ਫਰਜ਼ ਸੁਣਨਾ आई एम द सर्वेंट ऑफ द लॉर्ड हालेलुया आई टीच यू द वर्ड इट्स योर जॉब सुनना ਜਾਂ ਨਾ ਸੁਣਨਾ ਕਿਹਦਾ ਫਰਜ਼ ਬਣਦਾ ਵਿਲ ਯੂ ਲਿਸਨ অর ਨਾਟ ਇਟਸ ਅਪ ਟੂ ਯੂ ਕਿਹਦਾ ਫਰਜ਼ ਬਣਦਾ ਕਲੀਸਿਆ ਦਾ ਹਾਲੇਲੂਇਆ ਤੁਸੀਂ ਲੋਕ ਹੋ ਪਰਮੇਸ਼ਰ ਦੇ ਯੂ ਆਰ ਦ ਪੀਪਲ ਆਫ ਗॉड ਮੈਂ ਹਾਂ ਪਰਮੇਸ਼ਰ ਦਾ ਬੰਦਾ ਆਈ ਐਮ ਦ ਮੈਨ ਆਫ ਗॉड ਮੇਰੀ ਡਿਊਟੀ ਲੱਗੀ ਹੈ ਮਾਈ ਡਿਊਟੀ ਇਜ਼ ਮੈਂ ਆਪਣੀ ਡਿਊਟੀ ਕਰਦਾ ਤੁਸੀਂ ਆਪਣੀ ਡਿਊਟੀ ਕਰਦੇ ਆਈ ਐਮ ਡੂਇੰਗ ਮਾਈ ਡਿਊਟੀ ਐਂਡ ਯੂ ਆਰ ਗੋਇੰਗ ਟੂ ਡੂ ਯੋਰ ਡਿਊਟੀ ਹਾਲੇਲੂਇਆ ਤਾੜੀ ਮਾਰੋ ਇੱਕ ਜਸ਼ਨ ਦੇ ਨਾਲ ਹਾਲੇਲੂਇਆ ਤੋ ਗੱਲ ਕਰਦੇ ਆ ਨਵੇਂ ਸਾਲ ਦੀ ਸੋ ਵੀ ਟਾਕ ਅਬਾਊਟ ਦ ਨਿਊ ਈਅਰ ਨਵਾਂ ਸਾਲ ਸਾਡੇ ਲਈ ਕਿਉਂ ਆਇਆ ਵਾਈ ਹੈਸ ਇਸ ਨਿਊ ਈਅਰ ਕਮ ਫॉर ਅਸ ਜਿਵੇਂ ਮੈਂ ਦੱਸ ਕੇ ਗਿਆ ਜਸਟ ਲਾਈਕ ਆਈ ਟੋਲਡ ਯੂ कि प्रभु यीशु मसीह दे आउण तों पहला ही नवे साल दा कैलेंडर जेड़ा सी बन गया सी द कैलेंडर वाज मेड बिफोर जीसस केम बीसी दे विच बिफोर क्राइस्ट 3000 इयर्स बिफोर क्राइस्ट यीशु मसीह दे आउण तों पहला कैलेंडर बन चुका सी द कैलेंडर वाज मेड बिफोर जीसस और पहला कैलेंडर केड़ा सी व्हाट वाज द फर्स्ट कैलेंडर केड़ा सी पहला कैलेंडर केड़ा सी सब तों पहला वर्ल्ड दा कैलेंडर दुनिया विच पहला कैलेंडर ਕਿਹੜਾ ਬਣਿਆ ਪਹਿਲਾਂ ਯਿਸੂ ਮਸੀਹ ਦੇ ਆਉਣ ਤੋਂ ਵੀ ਪਹਿਲਾਂ ਬਣ ਗਿਆ ਸੀ ਕੈਲੰਡਰ ਬੀਫੋਰ ਕ੍ਰਾਈਸਟ ਉਹ ਕੈਲੰਡਰ ਕਿਹੜਾ ਸੀ ਉਹ ਹੀਬਰੂ ਭਾਸ਼ਾ ਦੇ ਵਿੱਚ ਬਣਿਆ ਸੀ ਸੋ ਦ ਵੈਰੀ ਫਰਸਟ ਕੈਲੰਡਰ ਵਿਚ ਵਾਸ ਮੇਡ ਇਨ ਅ ਹੀਬਰੂ ਲੈਂਗੁਏਜ 3100 ਬੀਸੀ 3100 ਹਾਲੇਲੂਇਆ ਬੀਫੋਰ ਜੀਸਸ ਔਰ ਜਦੋਂ ਉਹ ਕੈਲੰਡਰ ਬਣਿਆ ਉਹ ਹੀਬਰੂ ਭਾਸ਼ਾ ਚ ਬਣਿਆ ਵੈਨ ਦੈਟ ਕੈਲੰਡਰ ਵਾਸ ਮੇਡ ਇਟ ਵਾਸ ਮੇਡ ਇਨ ਅ ਹੀਬਰੂ ਵਰਡਿੰਗ ਤੇ ਅਸੀਂ ਜਦੋਂ ਆਏ ਆ When we came, ਜਦੋਂ ਸਾਡੀ ਜਾਨ ਬਚੀ ਹੈ when our life was saved, ਜਦੋਂ ਅਸੀਂ ਪਾਪਾਂ ਤੋਂ ਮੁਕਤ ਹੋਏ ਗਏ ਹਾਂ when we are saved from sin, ਉਦੋਂ ਅਸੀਂ AD ਦੇ ਵਿੱਚ ਆਏ ਯਿਸੂ ਮਸੀਹ ਦੇ ਵਿੱਚ ਆਏ AD we came when Jesus came. ਕਈ ਲੋਕਾਂ ਦਾ ਕਹਿਣਾ ਆ after death. Some people say ਯਿਸੂ ਮਸੀਹ ਦੀ death ਤੋਂ ਬਾਅਦ some people say after Jesus' death AD. ਪਰ ਪ੍ਰਭੂ ਯਿਸੂ ਮਸੀਹ ਜੇ ਨਾ ਆਉਂਦਾ if Jesus didn't come. ਅਸੀਂ ਏਡੀ ਚ ਆ ਵੀ ਆਰ ਇਨ ਏਡੀ ਦੁਬਾਰਾ ਜਿਹੜਾ ਨਵਾਂ ਕੈਲੰਡਰ ਆ ਉਹ ਏਡੀ ਤੋਂ ਬਣਿਆ ਯਿਸੂ ਮਸੀਹ ਦੇ ਆਉਣ ਤੋਂ ਬਣਿਆ ਦ ਨਿਊ ਕੈਲੰਡਰ ਵਾਸ ਮੇਡ ਆਫਟਰ ਜੀਸਸ ਕੇਮ ਯਿਸੂ ਦੇ ਕੈਲੰਡਰ ਤੇ ਅਸੀਂ ਲੋਕ ਹੁਣ ਚੱਲਦੇ ਹਾਂ ਵੀ ਆਰ ਗੋਇੰਗ ਔਨ ਅ ਕੈਲੰਡਰ ਵਿਚ ਵਾਸ ਮੇਡ ਆਫਟਰ ਜੀਸਸ ਹਾਲੇਲੂਇਆ ਇਹ ਗੱਲ ਸੱਚ ਹੈ ਦਿਸ ਇਜ਼ ਟਰੂ ਅਸੀਂ ਹੁਣ ਕਿਹੜਾ ਸਾਲ ਜਾਂਦਾ 2022 ਤੇ ਜੇ ਤੁਸੀਂ ਸਟੱਡੀ ਕਰਕੇ ਦੇਖੋ ਯਿਸੂ ਮਸੀਹ ਦਾ ਜਨਮ ਵੀ 2000 ਤੋਂ ਪਹਿਲਾਂ ਸੀ So Jesus was born over 2000 years ago. ਇਹਦਾ ਮਤਲਬ ਹੈ ਕਿ ਅਸੀਂ AD ਯਿਸੂ ਮਸੀਹ ਦੇ ਟਾਈਮ ਦੇ ਵਿੱਚ ਇੱਕ ਕੈਲੰਡਰ ਦੇ ਜਿਹੜਾ ਬਣਿਆ ਉੱਤੇ ਅਸੀਂ ਇਸ ਸਮੇਂ ਚੱਲ ਰਹੇ ਹਾਂ. So we are going on the calendar which was made after Jesus. Hallelujah. ਮੈਂ ਜਿਹੜਾ ਸਿੰਗਰ ਭਰਾ ਕਹਿ ਕੇ ਗਿਆ ਸੀ ਕਿ ਰਾਤ ਦੇ 2 ਵਜੇ ਤੱਕ ਇਹਨਾਂ ਕੋ ਬੈਠਾ ਰਿਹਾ ਤੇ ਮੈਂ ਉੱਥੇ ਗਾਣੇ ਨਹੀਂ ਗਾਉਂਦਾ ਫਿਲਮੀ. So the brother ਦੱਸਣਾ ਚਾਹੁੰਦਾ ਮੈਂ ਉੱਥੇ ਗਾਣੇ ਨਹੀਂ ਗਾਉਂਦਾ ਫਿਲਮੀ ਉਹਦਾ. The singer okay who said the pastor was sitting with us with it till 2 o'clock in the morning. I wasn't singing filmy songs. 2 ਵਜੇ ਤੱਕ Up until 2 o'clock in the morning. 2 ਵਜੇ ਤੱਕ ਮੈਂ ਉਹਨਾਂ ਨੂੰ ਗਾਈਡ ਕਰਦਾ ਰਿਹਾ. I was guiding them till 2 o'clock in the morning. ਕੀ ਕਰਦਾ ਰਿਹਾ? ਕਿਉਂਕਿ ਉਹਨੇ ਮੇਰੀ ਕਲੀਸਿਆ ਚਾਉਣਾ ਹੈ ਲੋਕ ਪਾ ਉਹ ਨਵੇਂ ਬੱਗਿਆ ਨੇ ਮੈਂ ਉਹਨਾਂ ਨੂੰ ਗਾਈਡ ਕਰ ਸਕਾਂ. Because these new people are coming into my church and I want to guide them. ਜਿਹੜਾ ਉਹਨਾਂ ਨੂੰ ਪ੍ਰੋਮੋਟਰ ਲੈ ਕੇ ਆਇਆ ਸੀ ਉਹਨੇ ਇੱਕ ਮੈਨੂੰ ਸਵਾਲ ਕਰਤਾ. So the promoter brought him, he asked me a question. ਕਹਿੰਦਾ he said ਇੱਕ ਗੱਲ ਦੱਸੋ please. Tell me one thing please. ਤੁਸੀਂ ਗੁਣੀ ਗਿਆਨੀ ਹੋ ਤੁਸੀਂ ਗਿਆਨੀ ਹੋ you yourself are knowledgeable ਮੈਂ ਕਦੋਂ ਕਿਹਾ ਤੁਹਾਨੂੰ ਮੈਂ ਗੁਣੀ ਗਿਆਨੀ ਹਾਂ no I didn't tell you I didn't say to you ਕਿੰਨਾ ਨਹੀਂ ਮੈਂ ਤੁਹਾਡੇ ਪ੍ਰਚਾਰ ਸੁਣਦਾ ਉਹਨਾਂ ਕਰਕੇ ਤੁਸੀਂ ਕਾਫੀ ਵਧੀਆ ਗਿਆਨ ਦੀਆਂ ਗੱਲਾਂ ਕਰਦੇ ਸੀ I listen to the wording that you share and I think you're knowledgeable ਕਿੰਨਾ ਤੁਸੀਂ ਇਹ ਗੱਲ ਮੈਂ ਉਹਨਾਂ ਨੂੰ ਵੀ ਦੱਸਿਆ ਮੈਂ ਕਿਹਾ ਵੀ ਜਿਹੜਾ ਕੈਲੰਡਰ ਆ ਇਹ ਨਵਾਂ ਸਾਲ ਜਿਹੜਾ ਆ ਰਿਹਾ ਇਹ ਯਿਸੂ ਮਸੀਹ ਦੇ ਹਿਸਾਬ ਨਾਲ ਆ ਰਿਹਾ ਆਪਾਂ ਯਿਸੂ ਮਸੀਹ ਦੇ ਵਿੱਚ ਚੱਲ ਰਹੇ ਇਸ ਸਮੇਂ So we are going in Jesus at the time because it's his calendar we're in now. Hallelujah. ਔਰ ਮੈਂ ਕਿਹਾ ਦੱਸੋ ਮੈਨੂੰ I said tell me ਕਿ ਇਹ ਗੱਲ ਚੱਲ ਸੱਚ ਹੈ ਤੁਸੀਂ ਦੇਖ ਸਕਦੇ ਹੋ ਸਰਚ ਕਰ ਸਕਦੇ ਹੋ ਬਾ ਗੂਗਲ ਬਾਬੇ ਨੂੰ ਪੁੱਛ ਲਿਓ ਅੱਛਾ ਯੂ ਕੈਨ ਸਰਚ ਇਟ ਵਟਐਵਰ ਯੂ ਵਾਂਟ ਇਵਨ ਔਨ ਗੂਗਲ ਕਹਿੰਦਾ ਦੁਨੀਆ ਤੇ ਪਹਿਲਾਂ ਬਣੀ ਸੀ ਇਸ ਦਾ ਵਰਲਡ ਵਾਸ ਮੇਡ ਬਿਫੋਰ
ਕਹਿੰਦਾ ਫਿਰ ਪਹਿਲੀ ਦੁਨੀਆ ਕਿੱਥੇ ਆ ਦੇਖੋ ਕਹਿੰਦਾ ਜਿਹੜਾ ਧਰਮ ਹਿੰਦੂ ਆ ਸਭ ਤੋਂ ਪਹਿਲਾਂ ਬਣਿਆ ਸੀ ਇਸ ਦਾ ਹਿੰਦੂ ਬੈਕਗ੍ਰਾਉਂਡ ਦੈਟ ਵਾਸ ਫਰਸਟ ਮੈਂ ਕਹਾਂ ਤੁਹਾਡੇ ਨਾਲ ਮੈਂ ਐਗਰੀ ਆ ਇਹ ਪਹਿਲਾਂ ਬਣਿਆ ਸੀ ਇਸ ਆਈ ਐਗਰੀ ਯੈਸ ਹੀ ਵਾਸ ਪਰ ਹੁਣ ਜਿਹੜਾ ਕੈਲੰਡਰ ਆ ਉਹ ਮੇਰੇ ਯੀਸ਼ੂ ਦਾ ਆ ਉਹ ਸੱਤ ਯੁੱਗ ਚਾਰ ਯੁੱਗ ਪਹਿਲਾਂ ਸੀ So that was 4,000 odd years before, but this is this character is for my God now. Kehnda fir purane nu manna chahida. So you should worship the old one then. Main kaha us calendar te tu kitna chalega? How will you go on that calendar? Kehnda mainu samajh nahi aayi samjha. He says, I don't understand. Explain to me. Main unnu explain kita. I explained to him. Main kaha man lo. For argument's sake. Main kya example denna tanu? I'll give you an example. ਇਹ ਹੈ ਸਤਯੁਗ ਇਹ ਪਹਿਲਾ ਯੁਗ ਆ ਵਰਲਡ ਪਹਿਲਾ ਦਿਸ ਇਸ ਵੈਨ ਦ ਵਰਲਡ ਫਰਸਟ ਕੇਮ ਟੁਗੇਦਰ ਤੇ ਉਸ ਤੋਂ ਬਾਅਦ ਦੂਜਾ ਯੁਗ ਆਇਆ ਦੈਨ ਦ ਨੈਕਸਟ ਵਨ ਕੇਮ ਫਿਰ ਤੀਜਾ ਆ ਗਿਆ ਐਂਡ ਦ ਥਰਡ ਵਨ ਕੇਮ ਫਿਰ ਚੌਥਾ ਯੁਗ ਜਿਹੜਾ ਸੀ ਉਹ ਆ ਗਿਆ ਕਲ ਯੁਗ ਐਂਡ ਦ ਫੋਰਥ ਵਨ ਇਸ ਕਲ ਯੁਗ ਹੁਣ ਮੈਂ ਤੁਹਾਨੂੰ ਦੱਸਣਾ ਚਾਹਨਾ ਚੰਗੀ ਤਰ੍ਹਾਂ ਸੁਣੋ ਲਿਸਨ ਕੇਅਰਫੁਲੀ ਪਹਿਲਾ ਆਇਆ ਸਤਯੁਗ ਸੈਵਨ ਯੁਗ ਕੇਮ ਫਰਸਟ ਫਿਰ ਦਵਾਪਰ ਯੁਗ ਦਵਾਪਰ ਯੁਗ ਫਿਰ ਤ੍ਰੇਤਾ ਯੁਗ ਤ੍ਰੇਪਾ ਯੁਗ ਫਿਰ ਆ ਗਿਆ ਕਲ ਯੁਗ ਕਲ ਯੁਗ ਮੇਰੀ ਗੱਲ ਨੂੰ ਸਮਝ ਰਹੇ ਹੋ ਯੂ ਅੰਡਰਸਟੈਂਡ ਉਹ ਕਹਿੰਦਾ ਫਿਰ ਪਹਿਲਾਂ ਜੇ ਹਿੰਦੂ ਧਰਮ ਆਇਆ ਤਾਂ ਫਿਰ ਆਪਾਂ ਨੂੰ ਹਿੰਦੂ ਧਰਮ ਨੂੰ ਪੜ੍ਹਨਾ ਚਾਹੀਦਾ ਸੋ ਇਫ ਦ ਹਿੰਦੂ ਧਰਮ ਕੇਮ ਫਰਸਟ ਦੈਨ ਵੀ ਸ਼ੁਡ ਰੀਡ ਦਾ ਫਰਸਟ ਮੈਂ ਕਿਹਾ ਤੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਿੰਦੂ ਧਰਮ ਨਾ ਪੜ੍ਹ ਕੇ ਆਪਾਂ ਹਿੰਦੂ ਧਰਮ ਨੂੰ ਉਸ ਧਰਮ ਨੂੰ ਪੜ੍ਹ ਕੇ ਫਿਰ ਆਪਾਂ ਰੱਬ ਨਾਲ ਮਿਲ ਸਕਦੇ ਹਾਂ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਸੋ ਵਾਟ ਯੂ ਸੇਇੰਗ ਇਜ਼ ਇਫ ਵੀ ਰੀਡ ਦੈਟ ਦੈਨ ਵੀ ਕੈਨ ਜੁਆਇਨ ਅਪ ਵਿਦ ਗੋਡ ਮੈਂ ਕਿਹਾ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ ਆਈ ਸੈਡ ਨੋ ਇਟਸ ਨਾਟ ਲਾਈਕ ਕਿਉਂਕਿ ਉਹ ਯੁੱਗ ਜਾ ਚੁੱਕਾ ਆ ਉਹ ਮੈਪ ਉਹ ਬੁੱਕਾਂ ਉਹ ਸਭ ਕੁਝ ਖਤਮ ਹੋ ਚੁੱਕੀਆਂ ਉਸ ਤੋਂ ਬਾਅਦ ਫਿਰ ਤ੍ਰੇਤਾ ਯੁੱਗ ਆਇਆ ਦਵਾਪਰ ਯੁੱਗ ਆਇਆ ਹੁਣ ਕਲ ਯੁੱਗ ਦੇ ਵਿੱਚ ਬੈਠੇ ਹਾਂ ਆਲ ਦੈਮ ਟਾਈਮਸ ਹੈਵ ਗਨ ਆਲ ਦੈਮ ਬੁੱਕਸ ਦੈਟ ਯੂ ਕੁਡ ਰੀਡ ਦੈਮ ਆਲ ਦੈਟ ਟਾਈਮ ਇਸ ਗਨ ਨਾਓ ਸਾਨੂੰ ਹੁਣ ਬੁੱਕ ਇਹ ਕਲ ਯੁੱਗ ਵਾਲੀ ਪੜ੍ਹਨੀ ਪਵੇਗੀ ਉਹ ਹੈ ਬਾਈਬਲ We can only read the Bible, which is here now, right now. Hallelujah. ਹੁਣ ਇਹ ਕਿਉਂ ਪੜ੍ਹਨੀ ਪਵੇਗੀ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦੇਣਾ ਚਾਹੁੰਦਾ So why do we need to read it? ਮੰਨ ਲਓ ਆ ਸੱਤ ਯੁੱਗ ਦੇ ਵਿੱਚ ਇੱਕ ਬਾਈਬਲ ਪਈ ਆ So here there is a Bible here. ਜਿਹੜੀ ਕਿ ਕਹਿਣ ਦਾ ਮਤਲਬ ਕੋਈ ਵੀ ਗ੍ਰੰਥ ਪਿਆ ਆ Or any holy book. ਹੁਣ ਇਹਨੂੰ ਸੱਤ ਯੁੱਗ ਦੀ ਬੁੱਕ ਨੂੰ ਪੜ੍ਹ ਕੇ ਮੈਂ ਇੱਕ ਜਗ੍ਹਾ ਤੇ ਦੁਕਾਨ ਪਾਤੀ ਸਖਤ ਯੁੱਗ ਦੇ ਵਿੱਚ ਮੇਰੀ ਉੱਥੇ ਦੁਕਾਨ ਚੱਲਦੀ ਪਈ ਆ ਜਿਹਦਾ ਨਾਮ ਹੈ ਰੱਬ ਦੀ ਆਵਾਜ਼ ਦੁਕਾਨ ਸ਼ਾਪ So I've read this book that I've opened a shop which is called Rab Di Awaz book. ਮੈਂ ਹੁਣ ਉਸ ਸੱਤ ਯੁੱਗ ਯੁੱਗ ਦੇ ਵਿੱਚ ਉਸ ਸ਼ਾਪ ਤੇ ਜਾਣਾ ਆ ਤੇ ਮੈਨੂੰ ਕੀ ਕਰਨਾ ਪਊਗਾ ਜੇ ਉਸ ਦੁਕਾਨ ਦੇ ਉੱਪਰ ਜਾਣਾ ਪਊਗਾ ਸੱਤ ਯੁੱਗ ਵਾਲੀ ਤੇ ਮੈਨੂੰ ਮੈਪ ਕਿਹੜਾ ਚਾਹੀਦਾ ਦੱਸੋ So when if I want to go to that particular shop which map do I need main kehda map leke us dukan de utte ja sakda kehde map nu dekh ke main us dukan te pahunch sakda which map can I see to get to that shop main fir sat yug da map jehda baneya hoga oh map leke main dukan te pahunch sakda taali maro pahunch sakda ja nahi haan ji hun oh samay di dukan ya sat yug de vich oh rab di awaz dukan jehdi ya ਹੁਣ ਉਹ ਕਲ ਯੁੱਗ ਦੇ ਵਿੱਚ ਆ ਚੁੱਕੀ ਹੈ ਪਹਿਲਾਂ ਦੁਕਾਨ ਸੀ ਇੰਡੀਆ ਤੇ ਹੁਣ ਦੁਕਾਨ ਐਗਜ਼ਾਮਪਲ ਦਿੰਨਾ ਪਹਿਲਾਂ ਦੁਕਾਨ ਸੀ ਇੰਡੀਆ ਹੁਣ ਦੁਕਾਨ ਆ ਚੁੱਕੀ ਹੈ ਯੂਕੇ ਦੇ ਵਿੱਚ ਫਰਸਟ ਦ ਸ਼ਾਪ ਵਾਸ ਇਨ ਇੰਡੀਆ ਨਾਓ ਇਟਸ ਇਨ ਦ ਯੂਕੇ ਹੁਣ ਮੈਂ ਯੂਕੇ ਦੇ ਵਿੱਚ ਆ ਚੁੱਕਾ ਹੁਣ ਮੈਂ ਇੰਡੀਆ ਦੇ ਮੈਪ ਦੇ ਨਾਲ ਮੈਂ ਇੰਡੀਆ ਦੇ ਵਿੱਚ ਜਾ ਸਕਦਾ ਸੀ ਪਰ ਹੁਣ ਮੈਨੂੰ ਯੂਕੇ ਦਾ ਮੈਪ ਲੈਣਾ ਪਵੇਗਾ ਮੈਂ ਤਦ ਯੂਕੇ ਦੀ ਦੁਕਾਨ ਤੇ ਪਹੁੰਚ ਸਕਦਾ ਆਈ ਕੈਨ ਓਨਲੀ ਗੋ ਟੂ ਅ ਸ਼ਾਪ ਇਨ ਦ ਯੂਕੇ ਇਫ ਗਾਟ ਦ ਮੈਪ ਫॉर ਦ ਯੂਕੇ ਆਈ ਕੈਨ ਨਾਟ ਯੂਜ਼ ਦ ਇੰਡੀਆ ਮੈਪ ਟੂ ਗੋਇੰਗ ਟੂ ਯੂਕੇ ਪੱਲੇ ਪਈ ਜਾਂ ਨਹੀਂ ਪਈ ਨਹੀਂ ਪਈ ਕਿਉਂਕਿ ਜੇ ਇੰਡੀਆ ਵਾਲੀ ਦੁਕਾਨ ਤੇ ਜਾਣਾ ਸੀ ਤੇ ਮੈਨੂੰ ਇੰਡੀਆ ਦਾ ਮੈਪ ਲੈਣਾ ਪੈਣਾ ਸੀ If I go to the Indian shop, then I need an Indian map. ਤੇ ਜੇ ਹੁਣ ਦੁਕਾਨ ਉਹ ਰੱਬ ਦੀ ਆਵਾਜ਼ ਯੂਕੇ ਦੇ ਵਿੱਚ ਆ ਗਈ ਆ ਤੇ ਮੈਂ ਹੁਣ ਇੰਡੀਆ ਦਾ ਮੈਪ ਲੈ ਕੇ ਯੂਕੇ ਦੀ ਦੁਕਾਨ ਤੇ ਜਾਊਂਗਾ ਜਾ ਸਕਦਾ ਮੈਂ Can I use the Indian map to go to a shop, the Rab Di Awaz shop in UK? ਮੈਂ ਨਹੀਂ ਜਾ ਸਕਦਾ No, I can't. ਕਿਉਂਕਿ ਉਹ ਮੈਪ ਮੇਰੇ ਕੋਲ ਇੰਡੀਆ ਦਾ ਆ Because that map is for India. ਉਹ ਇੰਡੀਆ ਦੇ ਮੈਪ ਦੇ ਹਿਸਾਬ ਨਾਲ ਮੈਂ ਇੰਡੀਆ ਵਾਲੀ ਦੁਕਾਨ ਤੇ ਜਾ ਸਕਦਾ ਸੀ I can only go to a shop in India with that particular map. ਪਰ ਹੁਣ ਮੈਨੂੰ ਮੈਪ ਯੂਕੇ ਦਾ ਲੈਣਾ ਪੈਣਾ ਕਿਉਂਕਿ ਉਹ ਦੁਕਾਨ ਹੁਣ ਯੂਕੇ ਵਿੱਚ ਆ ਚੁੱਕੀ ਹੈ Now I need a map for the UK because the shop is in the UK. Hallelujah. ਸੱਚ ਗੱਲ ਹੈ ਹੁਣ ਇਸੇ ਤਰ੍ਹਾਂ ਜਦੋਂ ਉਹਨੇ ਮੇਰੀ ਗੱਲ ਨੂੰ ਸੁਣਿਆ ਤੇ ਉਹਦੇ ਦਿਮਾਗ ਦੇ ਦਰਵਾਜ਼ੇ ਖੁੱਲ ਗਏ So when he listened to what I said to him the doors of his brain opened
मैं क्या समझ दे पहली बाइबल यीशु मसीह के नाम दे विच अबरानी भाषा च हिब्रू भाषा च लिखी गई है। हालेलुया समझ गए हो हिब्रू भाषा च पहला कैलेंडर बनिया हिब्रू भाषा दे विच पहला मैप बनिया और पहली बाइबल बनी ग्रंथ बनिया। हालेलुया सानू हुण कल युग दा जिहड़ा मैप आ कैलेंडर आ ग्रंथ आ ओ बाइबल आ इस तो बिना तुसी परमेश्वर को नहीं जा सकते। मैं तुहानू सच हालेलुया नहीं जा सकते। नवा साल आ गया न्यू ईयर इज हियर सानू की करना चाहिए व्हाट डू वी नीड टू डू सानू परमेश्वर दी की करनी चाहिए आ व्हाट डू वी नीड टू डू अबाउट गॉड महिमा वी शुड वर्शिप गॉड। सब तो पहला ही परमेश्वर शुरू तो ही कहंदा आ रहा कि मेरी महिमा करो मैं सब कुछ कर सकता है पर मैं आप अपनी महिमा नहीं कर सकता। फ्रॉम द बिगिनिंग गॉड सेड वर्शिप मी आई कैन डू वे ऑल गुड थिंग्स बट आई कांट वर्शिप मायसेल्फ ठीक कहंदा परमेश्वर की कहंदा व्हाट यू गॉट से मैं सब कुछ करन दी ताकत रखदा हां दी एबिलिटी टू डू एवरीथिंग मगर मैं अपनी महिमा आप नहीं कर सकदा बट आई कैन नॉट प्रेज एंड वर्शिप मायसेल्फ। हुण प्रभु परमेश्वर यीशु मसीह ने की कीता व्हाट डिड जीसस डू उन्होंने कहा घर घर जाओ गो फ्रॉम हाउस टू हाउस प्रचार करो शेयर द वर्ड पिता पुत्र पवित्र आत्मा के नाम दे विच लोकां नूं बपतिस्मे देवो और सच दा रस्ता दिखाओ। Baptize people in the name of the Father, the Son and the Holy Spirit and show the right way. ये कोई पाप थोड़ी किया उन्हें करना। He didn't say commit sin. प्रभु ने ए तो नहीं किया जाओ किसी दे घर जाओ किसी दी धी भैण चक लियाओ। He didn't say go to somebody's house and take their daughters or their sons out. ਲੋਕੀ ਤੇ ਇਦਾਂ ਸਮਝਦੇ ਆ ਜਦੋਂ ਕਿਤੇ ਮਸੀਹ ਲੋਕ ਲੋਕਾਂ ਦੇ ਘਰਾਂ 'ਚ ਜਾ ਕੇ ਪ੍ਰਚਾਰ ਲੱਗੇ ਜਾਂਦੇ ਨਾ ਲੋਕ ਸਮਝਦੇ ਆ ਇਹ ਕਾਤੋਂ ਆ ਗਏ ਓਏ ਵੜ ਦੋ ਮਾਰ ਦੋ ਲੁੱਟ ਲੋ। But when Christians go to other people's houses to teach the word, they say, why have they come to our houses? Kill them. Get them out. ਯਿਸੂ ਕੀ ਕਹਿੰਦਾ ਹੈ? But what did Jesus say? ਭਾਈ ਰੱਬ ਚਾਹੁੰਦਾ ਹੈ ਰੱਬ ਦੀ ਵਡਿਆਈ ਕਰੋ ਮੈਂ ਰੱਬ ਦਾ ਪੁੱਤਰ ਹਾਂ ਉਹਦੀ ਵਡਿਆਈ ਕਰਦਾ ਆਇਆ ਤੁਹਾਨੂੰ ਮੈਂ ਦੱਸਦਾ ਤੁਸੀਂ ਵਡਿਆਈ ਕਰੋ। He said, I am the son of God. He wants praise. Praise his name and glorify his name. ਪਰਮੇਸ਼ਰ ਸਾਨੂੰ ਵਧਾਉਣਾ ਚਾਹੁੰਦਾ ਹੈ। God he wants us to increase. ਇਸ ਕਰਕੇ ਪਰਮੇਸ਼ਰ ਸਾਨੂੰ ਹਰ ਸਾਲ ਨਵਾਂ ਦਿੰਦਾ ਹੈ। This is why he gives us a new year every year. ਤੁਸੀਂ ਜਾਣਦੇ ਹੋ ਸਮਝਦੇ ਹੋ। You understand everything. ਜਿਹੜਾ ਬੂਟਾ ਫਲ ਨਹੀਂ ਦਿੰਦਾ। When some plant doesn't give bear fruit. ਤੇ ਯਿਸੂ ਮਸੀਹ ਕੀ ਕਹਿੰਦਾ? What did Jesus say? ਉਸ ਬੂਟੇ ਨੂੰ ਕੀ ਕਰੋ? What do we need to do sir? ਪੱਟ ਦਿਓ। ਜਾਂ ਕੱਟ ਦਿਓ। Prune it or check it out. ਨਵਾਂ ਸਾਲ ਆਇਆ ਸਾਨੂੰ ਇੱਕ ਸਾਲ ਹੋਰ ਮਿਲਿਆ ਖੁਸ਼ੀ ਨਾਲ ਮਨਾਓ ਖੁਸ਼ੀ ਨਾਲ ਖੁਸ਼ੀ ਕਰੋ। You got a new year. We've been gifted with a new year. Be happy. ਇਹਦਾ ਮਤਲਬ ਹੈ ਜਿਹੜੇ ਆ ਸਾਲ ਨਹੀਂ ਦੇ ਸਕੇ ਉਹ ਕੱਟੇ ਗਏ ਉਹ ਪੁੱਟੇ ਗਏ। Those who couldn't have this year, they've been cut. ਧੰਨਵਾਦ ਕਰੋ ਉਹਦਾ ਤੁਹਾਨੂੰ ਉਹਨੇ ਇਸ ਸਾਲ ਨਵੇਂ 'ਚ ਲੈ ਕੇ ਆਇਆ। Thank him that he brought you into a new year. ਕਿੰਨੇ ਲੋਕ ਆ ਜਿਹੜੇ ਨਵਾਂ ਸਾਲ ਨਹੀਂ ਦੇਖ ਸਕੇ। How many people could see the new year? Hallelujah. ਕਿੰਨੇ ਲੋਕ ਆ ਸੋਚ ਕੇ ਦੇਖੋ ਕਿੰਨੇ ਲੋਕ ਆ। Think how many people didn't make it into 2022? ਕੁਛ ਨਾ ਕੁਛ ਤੇ ਕਿਤੇ ਨਾ ਕਿਤੇ ਉਹਨਾਂ ਦੇ ਕੋਲੋਂ ਮਿਸਟੇਕ ਹੋਈ ਹੈ। Somewhere down the line they've sinned or made a mistake. ਜਿਹੜਾ ਸਮੇਂ ਤੋਂ ਪਹਿਲਾਂ ਗਏ। That they've gone before time. Hallelujah. ਸੱਚ ਕਹਿਣਾ ਆ ਕਦੇ ਨਹੀਂ ਹੋ ਸਕਦਾ ਕੋਈ ਰੱਬ ਦਾ ਦਾਸ ਪਹਿਲਾਂ ਮਰਦਾ ਨਾ ਤੇ ਮੈਂ ਕਹਿਣਾ ਹੁੰਨਾ ਇਹ ਐਵੇਂ ਨਹੀਂ ਮਰਿਆ ਕੋਈ ਨਾ ਕੋਈ ਤੇ ਗੱਲ ਜ਼ਰੂਰ ਹੈ। Servant of the Lord dies before his time, then you ਕਿਉਂਕਿ some problem ਪਰਮੇਸ਼ਰ ਦਾ ਕਲਾਮ ਦੱਸਦਾ ਆ the word of the Lord says ਮੈਂ ਤੇਰੀ ਉਮਰ ਚੁਣੀ ਆ ਤੇ ਮੈਂ ਤੈਨੂੰ ਵਧਾਵਾਂਗਾ ਮੈਂ ਮਰੂੰਗਾ ਨਹੀਂ ਮੈਂ ਫਤਿਹ ਪਾਉਂਗਾ ਯਿਸੂ ਦੇ ਨਾਲ। I know your age and I will increase your age. ਇਦਾਂ ਕਹਿਣਾ ਤੁਸੀਂ ਇਦਾਂ ਕਹਿਣਾ ਕੀ ਕਹਿਣਾ ਮੈਂ ਮਰਨ ਵਾਲਾ ਨਹੀਂ ਮੈਂ ਯਿਸੂ ਦਾ ਪ੍ਰਚਾਰ ਕਰੂੰਗਾ ਮੈਂ ਖੜਾ ਹੋਊਂਗਾ। ਹਾਲੇਲੂਯਾ I will not die. I will share the word of the Lord. I will stand up for him. Agar ye gal kahoge tar rahoge nahi to agla saal nahi dasuga. Agla saal nahi dabuga kisan main guarantee na kehna tha. You say this then you will see a glorious year next year if you don't say. Ki kehnda parmeshwar? Parmeshwar ki kehnda hai? What does God say? Je meri vadiyai karunga if you praise my name te main tenu vadhaunga. I will increase you.
ਵਧੋ ਇਨਕਰੀਸ ਜਿੰਨੀ ਉਹਨੀ ਮਹਿਮਾ ਤੇ ਵਡਾਈ ਕਰ ਸਕਦੇ ਆ ਉਨੀ ਕਰੋ ਨਹੀਂ ਤੇ ਕੱਟੇ ਜਾਓਗੇ ਪੁੱਟੇ ਜਾਓਗੇ ਪ੍ਰੇਜ਼ ਹਿਸ ਨੇਮ ਗਲੋਰੀਫਾਈ ਹਿਸ ਨੇਮ ਐਸ ਮਚ ਐਸ ਯੂ ਕੈਨ ਅਦਰਵਾਈਜ਼ ਯੂ ਬੀ ਕਟਡ ਐਂਡ ਅਪਰੂਟਡ ਮੈਂ ਐਵੇਂ ਗੱਲਾਂ ਨਹੀਂ ਕਰਦਾ ਆਈ ਡੋਨਟ ਜਸਟ ਮੈਂ ਐਵੇਂ ਨਾ ਸੋਚੋ ਕਿ ਪਾਸਟਰ ਮੈਂ ਬੋਲੀ ਜਾਂਦਾ ਡੋਨਟ ਸੇ ਦ ਪਾਸਟਰ ਇਜ਼ ਜਸਟ ਸਪੀਕਿੰਗ ਹੋ ਸਕਦਾ ਕਿਸੇ ਦੇ ਮਨ ਵਿੱਚ ਇਦਾਂ ਹੋਵੇ ਭੌਂਕੀ ਜਾਂਦਾ ਮੇਬੀ ਪੀਪਲ ਸੇ ਕਿ ਜਸਟ ਸੱਚੀ ਗੱਲ ਹੈ ਕਈ ਕਈ ਵਾਰੀ ਮੈਂ ਆਪਣੀ ਗੱਲ ਕਰਦਾ ਆਈ ਟੈਲ ਯੂ ਮਾਈ ਸੇ ਮੈਂ ਇੱਕ ਚਰਚ ਵਿੱਚ ਗਿਆ ਆਈ ਵੈਂਟ ਟੂ ਅ ਚਰਚ ਪਹਿਲੀ ਵਾਰੀ ਗਿਆ ਫॉर द ਫਰਸਟ ਟਾਈਮ ਮੈਂ ਇਹ ਗੱਲ ਕਹੀ ਤੇ ਮੈਂ ਬੋਲਦਾ ਆਈ ਸੈਡ ਦਿਸ ਦੈਟ ਇਜ਼ ਵਾਈ ਆਮ ਸਪੀਕਿੰਗ ਮੈਂ ਤੁਹਾਨੂੰ ਸੱਚ ਦੱਸਦਾ ਆਈ ਟੈਲ ਯੂ ਟਰੂ ਇਹ ਪਤਾ ਨਹੀਂ ਕੀ ਹੈ ਭੰਗੀ ਜਾਂਦਾ ਯਾਰ ਚੱਲ ਚਲੀ ਓਏ ਵੈਂਟ ਟੂ ਅ ਚਰਚ ਵਾਈ ਇਜ਼ ਹੀ ਬਾਰਕਿੰਗ ਲੈਟਸ ਗੋ ਮੈਂ ਖੁਦ ਬੋਲੀ ਗੱਲ ਮੈਂ ਤਾਂ ਬੋਲ ਰਿਹਾ ਆਈ ਸੈਡ ਇਟ ਮਾਈਸੈਲਫ ਦੈਟਸ ਵਾਈ ਆਮ ਟੈਲਿੰਗ ਹਾਲੇਲੂਇਆ ਮੇਰੀ ਗੱਲ ਨੂੰ ਸਮਝਦੇ ਹੋ ਅੰਡਰਸਟੈਂਡ ਵਾਟ ਆਮ ਸੇਇੰਗ ਪਰ ਜਿਹੜੇ ਇਦਾਂ ਬੋਲਦੇ ਸੀ ਉਹਨਾਂ ਦੇ ਮੂੰਹ ਬੰਦ ਕਰਨੇ ਜਾਣਦਾ ਯਿਸੂ ਬਟ ਦੋਸ ਹੂ ਸਪੀਕ ਲਾਈਕ ਦੈਟ ਗੋਡ ਨੋਸ ਹਾਊ ਟੂ ਸ਼ਟ देयर ਮਾਊਥ ਉਹਨਾਂ ਨੂੰ ਕੰਨਾਂ ਤੋਂ ਫੜ ਕੇ ਪੁਲਪਟ ਤੇ ਖੜੇ ਕਰਨ ਜਾਣਦਾ ਯਿਸੂ ਹੀ ਟੇਕ ਗ੍ਰੈਬਸ ਹਿਮ ਬਾਈ ਦੀ ਹੇਅਰਸ ਐਂਡ ਸਟੈਂਡਸ ਹਿਮ ਔਨ ਦ ਪੋਪਿਟ ਹਾਲੇਲੂਇਆ ਉਹ ਭਰਾ ਕਹਿੰਦਾ ਸੀ ਹੈ ਇਹ ਕਿਵੇਂ ਹੋ ਗਿਆ ਬ੍ਰਦਰ ਸੈਡ ਹਾਊ ਕੈਨ ਦਿਸ ਹੈਪਨ ਸਿੰਗਰ ਕਹਿ ਕੇ ਗਿਆ ਨਾ ਰਣਜੀਤ ਰਾਣਾ ਯਾਰ ਮੈਂ ਪੁੱਛਿਆ ਭਾਜੀ ਇਹ ਕਿਵੇਂ ਹੋ ਗਿਆ ਬ੍ਰਦਰ ਹਾਊ ਡਿਡ ਦਿਸ ਹੈਪਨ ਜਿਹੜਾ ਲੋਕਾਂ ਦੀਆਂ ਗੱਡੀਆਂ ਗੀਤਾਂ ਦੇ ਵਿੱਚ ਨਹੀਂ ਚਲਾਉਂਦਾ ਸੀ ਅੱਜ ਇੱਧਰ ਗੱਡੀ ਕਿੱਦਾਂ ਮੁੜ ਆਈ ਹਾਊ ਡਿਡ ਯੂ ਕਮ ਬੈਕ ਦਿਸ ਵੇ ਉਹ ਮੇਰਾ ਯਿਸੂ ਹੈ ਜਿਹੜਾ ਸਾਡੀ ਜ਼ਬਾਨ ਨੂੰ ਮੋੜਨਾ ਜਾਣਦਾ ਹੈ ਹੀ ਨੋਸ ਹਾਊ ਟੂ ਟਰਨ ਅਸ ਬੈਕ ਹਾਲੇਲੂਇਆ ਇੱਕ ਵਾਰ ਯਿਸੂ ਦੇ ਨਾਲ ਤਾੜਾ ਹੋ ਜੀ ਬਹੁਤ ਧੰਨਵਾਦ ਤੇਰਾ ਯਿਸੂ ਕਿ ਅਸੀਂ ਤੇਰੀ ਮਹਿਮਾ ਕਰਨ ਦੇ ਯੋਗ ਬਣੇ ਥੈਂਕ ਯੂ ਲੋਰਡ ਦੈਟ ਯੂ ਹੈਵ ਚੋਜ਼ਨ ਅਸ ਟੂ ਗਲੋਰੀਫਾਈ ਐਂਡ ਪ੍ਰੇਜ਼ ਯੂ ਔਨ ਸਭ ਜਨ ਬੋਲੋ ਕਹਿਓ ਧੰਨਵਾਦ ਪ੍ਰਭੂ ਕਿ ਅਸੀਂ ਤੇਰੀ ਮਹਿਮਾ ਕਰਨ ਵਾਲੇ ਬਣੇ ਥੈਂਕ ਯੂ ਲੋਰਡ ਦੈਟ ਵੀ ਕੈਨ ਪ੍ਰੇਜ਼ ਯੂ ਗਲੋਰੀਫਾਈ ਪ੍ਰਭੂ ਅਸੀਂ ਬੁਰੇ ਸੀ ਅਸੀਂ ਮਾੜੇ ਸੀ ਵੀ ਵਰ ਬੈਡ ਵੀ ਵਰ ਅਸੀਂ ਭੈੜੇ ਸੀ ਵੀ ਵਰ ਬੈਡ ਪਰ ਅੱਜ ਅਸੀਂ ਤੇਰੀ ਮਹਿਮਾ ਕਰਨ ਯੋਗ ਬਣੇ ਬਟ ਟੁਡੇ ਵੀ ਆਰ ਵਰਥੀ ਟੂ ਗਲੋਰੀਫਾਈ ਯੂ ਨੇਮ ਹਾਲੇਲੂਇਆ ਹਾਲੇਲੂਇਆ ਆਓ ਬਚਨ ਨੂੰ ਪੜ੍ਹਦੇ ਹਾਂ ਬਚਨ ਚ ਦੇਖਦੇ ਕੀ ਕਹਿੰਦਾ ਬਚਨ ਵੀ ਕਰ ਗੋਇੰਗ ਟੂ ਦ ਵਰਡ ਆਫ ਦ ਲਾਰਡ ਲੂਕਾ ਦੀ ਬੁੱਕ ਨੂੰ ਪੜ੍ਹੀਏ ਗਨ ਗੋ ਇਨਟੂ ਦ ਬੁੱਕ ਆਫ ਲੂਕ ਮੈਂ ਸਾਰਾ ਨਹੀਂ ਪੜਾਉਣਾ ਅੱਜ ਘਟਾਉਣਾ ਮੈਂ ਪੜਨਾ ਹੈ ਅਸ਼ੇ ਆਇਤ ਤੋਂ ਸ਼ੁਰੂ ਕਰਾਂਗੇ 13 ਚੈਪਟਰ ਲੂਕਾ ਦੀ ਬੁੱਕ 13 13 ਚੈਪਟਰ 6 6 ਤੋਂ ਲੈ ਕੇ ਤੁਸੀਂ 9 ਤੱਕ ਪੜ ਲਓ ਲੂਕ ਚੈਪਟਰ 13 ਗਨ ਰੀਡ ਇਟ ਫਰਮ 6 ਟੂ 9 Then he told this parable. A man had a fig tree planted in his vineyard, and he went to look for fruit on it, but he did not find any. Verse 7, so he said to the man who took care of the vineyard, For 3 years now I've been coming to look for fruit on this fig tree and haven't found any. Cut it down. Why should it use up the soil? Verse 8, Sir, the man replied, leave it alone for one more year, and I'll dig around it and fertilize it. Verse 9, if it bears fruit next year, fine. If not, then I'll cut it down. Amen. Amen. Haan ji, Punjabi de vich pad. Changi tarah dhyan na, jinna ko nahi nikliya, dasso ajay, pura vachan nu kaddo. Sabne kad liya? Jinna ko nahi nikliya, hath khada kar sakde, assi nahi kallya, kadya vachan nu. Luka chapter 13. ਉਹਦੀ 6 ਆਇਤ ਤੋਂ ਸ਼ੁਰੂ ਕਰਨ ਲੱਗੇ ਹਾਂਜੀ ਲੁਕਾ ਦੀ ਬੁੱਕ 13 ਅਧਿਆਇ 6 ਆਇਤ ਉਸ ਨੇ ਇਹ ਦ੍ਰਿਸ਼ਟਾਂਤ ਦਿੱਤਾ ਹੁਣ ਇੱਕ ਐਗਜ਼ੈਂਪਲ ਦੇ ਰਿਹਾ ਪਰਮੇਸ਼ਰ ਗੋਡ ਇਜ਼ ਗਿਵਿੰਗ ਐਨ ਐਗਜ਼ੈਂਪਲ ਹੇਅਰ ਔਰ ਚੰਗੀ ਤਰ੍ਹਾਂ ਸੁਣ ਲਿਓ ਲਿਸਨ ਕੇਅਰਫੁਲੀ ਹਾਂਜੀ ਫਿਰ ਕਿ ਕਿਸੇ ਮਨੁੱਖ ਨੇ ਅੰਗੂਰੀ ਬਾਗ ਵਿੱਚ ਇੱਕ ਹੰਜੀਰ ਦਾ ਬੂਟਾ ਲਾਇਆ ਹੋਇਆ ਸੀ ਹਾਲੇਲੂਇਆ ਕਿਸੇ ਇੱਕ ਮਨੁੱਖ ਨੇ ਅੰਜੀਰ ਇੱਕ ਅੰਗੂਰੀ ਬਾਗ ਦਾ ਬੂਟਾ ਲਾਇਆ ਹੋਇਆ ਸੀ ਅ ਮੈਨ ਪਲਾਂਟਡ ਫਿਗ ਟ੍ਰੀ ਇਨ ਅ ਪਲੈਂਟ ਇਨ ਅ ਵਾਈਨਯਾਰਡ ਅਤੇ ਉਹ ਉਸ ਦਾ ਫਲ ਲੈਣ ਆਇਆ ਫਿਰ ਜਦੋਂ ਅਸੀਂ ਬੂਟਾ ਲਾ ਕੇ ਅਸੀਂ ਕੀ ਕਰਦੇ ਹਾਂ ਬੂਟੇ ਤੋਂ ਫਲ ਦੀ ਉਮੀਦ ਰੱਖਦੇ ਹਾਂ ਵੀ ਵੀ ਪਲਾਂਟ ਸਮਥਿੰਗ ਵੀ ਵੇਟ ਫॉर ਇਟ ਟੂ ਗਰੋ ਪਰਮੇਸ਼ਰ ਨੇ ਸਾਨੂੰ ਇੱਕ ਬੂਟੇ ਦੀ ਤਰ੍ਹਾਂ ਬਣਾਇਆ ਹੈ ਗੋਡ ਹੀਸ ਮੇਡ ਅਸ ਲਾਈਕ ਅ ਟ੍ਰੀ ਔਰ ਯਿਸੂ ਕੀ ਕਹਿੰਦਾ ਹੈ ਮੈਂ ਤੁਹਾਡਾ ਬੂਟਾ ਤੇ ਤੁਸੀਂ ਮੇਰੀਆਂ ਟਾਹਣੀਆਂ ਹੋ ਤੁਸੀਂ ਮੇਰੀਆਂ ਬ੍ਰਾਂਚਸ ਹੈ ਆਈ ਐਮ ਯੂਰ ਟ੍ਰੀ ਐਂਡ ਯੂ ਆਰ ਮਾਈ ਬ੍ਰਾਂਚਸ ਹਾਲੇਲੂਇਆ ਤੋਂ ਇਸੇ ਤਰ੍ਹਾਂ ਜਦੋਂ ਵੀ ਕੋਈ ਆਪਾਂ ਬੂਟਾ ਲਾਉਨੇ ਆ ਤੇ ਬੂਟੇ ਨੂੰ ਆਪਾਂ ਆਸ ਰੱਖਦੇ ਆ ਕਿ ਮੈਂ ਇਹ ਅੰਬਾਂ ਦਾ ਬੂਟਾ ਲਾਇਆ ਇਹਦੇ ਤੇ ਅੰਬ ਲੱਗਣ ਤੇ ਮੈਂ ਖਾਵਾਂ ਵੈਨ ਵੀ ਪਲਾਂਟ ਸਮਥਿੰਗ ਐਂਡ ਵੀ ਸੇ ਯੈਸ ਸਮਥਿੰਗ ਇਜ਼ ਗੋਇੰਗ ਟੂ ਗਰੋ ਇਨ ਇਟ ਫॉर ਬਟ ਮੈਂਗੋਸ ਔਨ देयर ਯੈਸ ਦਾ ਮੈਂਗੋਸ ਵਿਲ ਗਰੋ ਤੋਂ ਇਸੇ ਤਰ੍ਹਾਂ ਇਸ ਇਨਸਾਨ ਦੀ ਐਗਜ਼ੈਂਪਲ ਦੇ ਰਿਹਾ ਪਰਮੇਸ਼ਰ ਇਨ ਦ ਸੇਮ ਵੇ ਗੋਡ ਇਜ਼ ਗਿਵਿੰਗ ਐਨ ਐਗਜ਼ਾਮਪਲ ਆਫ ਥਿਸ ਮੈਨ ਹਾਂਜੀ ਫਿਰ ਕੀ ਕਹਿੰਦਾ ਪਰ ਨਾ ਲੱਭਾ ਜਦੋਂ ਉਹ ਫਲ ਲੈਣ ਆਇਆ ਤੇ ਉਹਨੂੰ
ਫਲ ਨਾ ਲੱਭਾ when he went to look for the fruit there is no fruit there ਹਾਂਜੀ 7 ਆਇਤ 6ਵੀਂ ਆਇਤ ਦੁਬਾਰਾ ਪੜਿਓ ਉਸਨੇ ਇਹ ਦ੍ਰਿਸ਼ਟਾਂਤ ਦਿੱਤਾ ਕਿ ਕਿਸੇ ਮਨੁੱਖ ਦੇ ਅੰਗੂਰੀ ਬਾਗ ਵਿੱਚ ਇੱਕ ਹੰਜੀਰ ਦਾ ਬੂਟਾ ਲਾਇਆ ਹੋਇਆ ਸੀ ਅਤੇ ਉਹ ਉਸ ਦਾ ਫਲ ਲੈਣ ਆਇਆ ਪਰ ਨਾ ਲੱਭਾ ਅੱਛਾ ਜਦੋਂ ਉਹ ਬੂਟੇ ਦਾ ਫਲ ਲੈਣ ਆਇਆ ਉਹ ਫਲ ਨਹੀਂ ਲੱਭਾ when he went to look for the fruit there's no fruit there ਫਿਰ 7 ਆਇਤ ਤਦ ਉਹਨੇ ਬਾਗਵਾਨ ਨੂੰ ਆਖਿਆ ਵੇਖ ਮੈਂ ਇਸ ਹੰਜੀਰ ਦੇ ਬੂਟੇ ਦੇ ਫਲ ਲੈਣ ਨੂੰ 3 ਵਰਿਆਂ ਤੋਂ ਆਉਂਦਾ ਹਾਂ ਕੀ ਕਹਿ ਰਿਹਾ what is he saying ਕਹਿੰਦਾ ਹੁਣ ਆ ਗਿਆ ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ 3 ਵਾਰੀ ਆ ਗਿਆ ਫਿਰ ਜਦੋਂ ਮੈਂ ਬੋਲਦਾ ਹੁੰਦਾ the father the son and the holy spirit ਕਹਿੰਦਾ ਮੈਨੂੰ 3 ਸਾਲ ਹੋ ਗਏ ਆ it's been 3 years ਮੈਂ ਬੂਟਾ ਲਾਇਆ ਆ I've planted there ਪਾਣੀ ਵੀ ਪੌਂਦਾ ਬਾਗੀ ਮਾਲੀ ਰੱਖਿਆ ਪਾਣੀ ਪਾਉਣ ਨੂੰ I've got somebody there to put water on the plants ਪਰ 3 ਸਾਲ ਹੋ ਗਏ ਆ ਮੈਂ ਫਲ ਨਹੀਂ ਦੇਖਿਆ ਅਜੇ ਤੱਕ 3 years I haven't seen any fruit ਉਹ ਕੌਣ ਆ who is this ਬੂਟੇ ਤੁਸੀਂ ਤੇ ਅਸੀਂ ਇੱਕ ਬੂਟੇ ਦੀ ਤਰ੍ਹਾਂ ਆ ਇਹ ਗੱਲ ਨੂੰ ਦਸ਼ਤਾਨ ਦੇ ਵਿੱਚ ਇਸ ਤਰ੍ਹਾਂ ਦੱਸ ਰਿਹਾ ਐਗਜ਼ੈਂਪਲ ਇਸ ਤਰ੍ਹਾਂ ਦੇ ਰਿਹਾ ਸੋ ਐਗਜ਼ੈਂਪਲ ਐਗਜ਼ੈਂਪਲ ਇਟਸ ਲਾਈਕ ਅਸ ਵੀ ਆਰ ਦ ਪਲੈਂਟਸ ਹalleluya ਪਰਮੇਸ਼ਰ ਸਾਨੂੰ ਐਗਜ਼ੈਂਪਲ ਦੇ ਰਿਹਾ ਇੱਕ ਇੱਕ ਬੂਟਾ ਕੌਣ ਆ ਇੱਕ ਤੁਸੀਂ ਬੂਟੇ ਲਗਾਏ ਗਏ ਹੋ ਹalleluya ਗੋਡ ਇਸ ਗਿਵਿੰਗ ਅ ਐਗਜ਼ੈਂਪਲ ਇਟਸ ਲਾਈਕ ਯੂ ਆਰ ਦ ਪਲੈਂਟਸ ਜਦੋਂ ਕਿਤੇ ਦੇਰ ਬਾਅਦ ਲੇਟ ਕਿਤੇ ਲੇਡੀਜ਼ ਦੇ ਘਰ ਬੇਟਾ ਜੰਮਦਾ ਤੇ ਕੀ ਕਹਿੰਦੀਆਂ ਹੁੰਦੀਆਂ ਬੁੜੀਆਂ ਸ਼ੁਕਰ ਆ ਤੇਰੇ ਵੀ ਰੱਬ ਨੇ ਬੂਟਾ ਲਾਇਆ ਹalleluya ਕੀ ਕਹਿੰਦੇ ਹੁੰਦੇ ਤੇਰੇ ਘਰ ਵੀ ਇੱਕ ਬੂਟਾ ਲੱਗ ਚੁੱਕਾ ਤੇ ਹੁਣ ਬੂਟੇ ਕੋਈ ਹੋਰ ਨਹੀਂ ਹੈ ਤੁਸੀਂ ਤੇ ਅਸੀਂ ਬੂਟੇ ਆ ਪਰਮੇਸ਼ਰ ਦੇ ਸੋ ਵੀ ਆਰ ਪਲੈਂਟਸ ਹalleluya ਤੇ ਪਰਮੇਸ਼ਰ ਤੁਹਾਨੂੰ ਐਗਜ਼ੈਂਪਲ ਦੇ ਵਿੱਚ ਦੱਸ ਰਿਹਾ ਹੈ ਗੋਡ ਇਸ ਟੈਲਿੰਗ ਅਸ ਫਰ ਐਗਜ਼ਾਮਪਲ ਹਾਂਜੀ ਫਿਰ ਪਰ ਨਹੀਂ ਲੱਭਦਾ ਪਰ ਜਦੋਂ ਉਹ 3 ਵਰਿਆਂ ਤੋਂ ਆ ਰਿਹਾ ਤੇ ਉਹਨੂੰ ਉਸ ਬੂਟੇ ਤੋਂ ਫਲ ਨਹੀਂ ਲੱਭਦਾ ਇੱਕ ਵਾਰ ਬੋਲੋ ਨਹੀਂ ਲੱਭਦਾ ਨਹੀਂ ਲੱਭਦਾ 3 ਸਾਲਾਂ ਤੋਂ ਆ ਰਿਹਾ ਫਲ ਲੈਣ ਪਰ ਉਸ ਬੂਟੇ ਤੋਂ ਫਲ ਨਹੀਂ ਲੱਭਦਾ ਹalleluya ਸੁਣਨਾ ਹੁਣ ਚੰਗੀ ਤਰ੍ਹਾਂ ਹਾਂਜੀ ਫਿਰ ਇਹਨੂੰ ਵੱਟ ਸੱਟ ਕੀ ਕਹਿੰਦਾ ਹੁਣ ਬਾਲੀ ਨੂੰ ਵਾਸੀ ਸਾਈ ਚੋ ਕਾਇ ਨਫਾਇਆ ਕਹਿੰਦਾ ਨੂੰ ਸ਼ਾਂਗ ਦੇ ਫਿਰ ਵੜਦੇ ਇਹਨੂੰ ਕੱਟਦੇ ਇਹਨੂੰ ਕੱਟ ਇਟ ਚੈੱਕ ਇਟ ਆਊਟ ਕੀ ਫਾਇਦਾ ਵਾਟਸ ਦਾ ਪੁਆਇੰਟ 3 ਸਾਲ ਹੋ ਗਏ ਵੇਖਦੇ ਆ 3 ਇਅਰਸ ਵੀ ਬੀਨ ਵੇਟਿੰਗ ਮੈਂ ਕੀ ਕਹਿੰਦਾ ਹੁਣ ਵਾਟ ਡੂ ਆਈ ਸੇ ਮੈਂ ਆਪਣੀ ਦਾਦੀ ਦੀ ਸਟੋਰੀ ਸੁਣਾਉਣਾ ਹੁੰਨਾ ਨਾ ਤੁਹਾਨੂੰ ਆਈ ਟੈਲ ਯੂ ਸਟੋਰੀ ਅਬਾਊਟ ਮਾਈ ਗ੍ਰੈਂਡਮਦਰ ਨਾਨੀ ਦੀ ਵੀ ਸਟੋਰੀ ਸੁਣਾਉਣਾ ਹੁੰਨਾ ਮਾਈ ਗ੍ਰੈਂਡਮਦਰ ਜਦੋਂ ਜਾਰਾ ਚ ਨਾਨਕਿਆਂ ਚ ਰਹੀਏ ਨਾ ਵੈਨ ਯੂ ਸਟੇ ਵਿਦ ਯੂ ਤੇ ਦਾਦੀਆਂ ਜੀ ਕਹਿੰਦੀਆਂ ਹੁੰਦੀਆਂ ਫੇਰ ਗ੍ਰੈਂਡਪੇਰੈਂਟਸ ਵਾਟ ਡੂ ਦੇ ਸੇ ਮੇਰੀ ਦਾਦੀ ਕਹਿੰਦੀ ਹੁੰਦੀ ਸੀ ਮੈਂ ਇਸ ਕਰਕੇ ਐਗਜ਼ਾਮਪਲ ਦੇਣਾ ਹੁੰਨਾ ਦਿਸ ਇਜ਼ ਵਾਈ ਆਈ ਗਿਵ ਐਨ ਐਗਜ਼ਾਮਪਲ ਪੁੱਤ ਜਿਆਦਾ ਨਾਨਕੇ ਘਰ ਨਹੀਂ ਰਹਿਦਾ ਹੁੰਦਾ ਡੋਨਟ ਸਟੇ ਲੌਂਗ ਇਨ ਦਾ ਨਾਨਕੇ ਹਾਊਸ ਪਹਿਲੇ ਦਿਨ ਪਰੋਣਾ ਯੂ ਹੈਵ ਵਿਜ਼ਟਰ ਫॉर द फर्स्ट ਡੇ ਤੈਨੂੰ ਉਹਨਾਂ ਨੇ ਕਹਿਣਾ ਪਹਿਲੇ ਦਿਨ ਪਰੋਣਾ ਫਰਸਟ ਟਾਈਮ ਵਿਜ਼ਟਰ ਦੂਜੇ ਦਿਨ ਪਰੋਣਾ ਸੈਕੰਡ ਟਾਈਮ ਵਿਜ਼ਟਰ ਤੀਜੇ ਦਿਨ ਦਾ ਦਿਨ ਗੋਣਾ ਹਾਲੀ ਗੱਠੀ ਹalleluya ਤੋ ਕੀ ਹੈ ਤੇ ਪਰਮੇਸ਼ਰ ਦਾ ਵਚਨ ਵੀ ਇੱਥੇ ਕੀ ਦੱਸਦਾ ਕਿ ਮੈਂ 3 ਸਾਲ ਹੋ ਚੁੱਕੇ ਆ ਇਸ ਬੂਟੇ ਤੋਂ ਫਲ ਲੈਣ ਆਉਣਾ ਪਰ 3 ਸਾਲ ਹੋ ਗਏ ਫਲ ਨਹੀਂ ਮਿਲਿਆ ਤੇ ਮਾਲੀ ਨੂੰ ਕਹਿੰਦਾ ਹੁਣ ਇਦਾਂ ਕਰ ਲੈ ਕਈ ਤੇ ਪੁੱਟ ਦੇ ਇਹਨੂੰ 3 ਇਅਰਸ ਨਾਓ ਆਈ ਬੀ ਕਮਿੰਗ ਟੂ ਦਿਸ ਵਾਈਨਯਾਰਡ ਦੇ ਇਸ ਬੇਰਿੰਗ ਨੋ ਫਰੂਟ ਸੋ ਨਾਓ ਚੈੱਕ ਇਟ ਆਫ ਚੈੱਕ ਇਟ ਆਊਟ ਅਪਰੂਟ ਇਟ ਹੁਣ ਇਹ ਕੰਮ ਉਦੋਂ ਹੁੰਦਾ ਜਿਨ੍ਹਾਂ ਨੇ ਆ ਨਵਾਂ ਸਾਲ ਨਹੀਂ ਦੇਖਿਆ this happens like those who haven't seen the new year kyunki ohna bootiyan ne phal nahi ditta because they never gave fruit parmeshwar dekhda reha hona the lord is watching hon changa banu hon changa banu hon changa banu nahi te phir kat do he's going to be good now he's going to be good now he's going to be good now if he's not good cut him hallelujah approach him ki hunda what happens katna pe janda you have to cut it haan ji phir kaanu jameen bhi ਰੋਕ ਛੱਡੀ ਹੈ ਕਹਿੰਦਾ ਕਿਉਂ ਜ਼ਮੀਨ ਤੇ ਭਾਰ ਪਾ ਛੱਡਿਆ ਜੇ ਕੁਝ ਕਰਨਾ ਹੀ ਨਹੀਂ why is it in the ground why is it in the soil if it's not going to grow ਜਿਸ ਬੂਟੇ ਨੇ ਕੁਝ ਦੇਣਾ ਹੀ ਨਹੀਂ ਤੇ ਕਿਉਂ ਜ਼ਮੀਨ ਰੋਕ ਛੱਡੀ ਆ ਇਹਨੂੰ ਕੱਟ ਦੇ this plant is not going to bear fruit why is it in the soil cut it out hallelujah ਜੇ ਤੁਸੀਂ ਦੁਨੀਆ ਤੇ ਪਰਮੇਸ਼ਰ ਦੇ ਭੇਜੇ ਹੋ ਅਗਰ ਜੇ ਪਰਮੇਸ਼ਰ ਦੀ ਮਹਿਮਾ ਨਹੀਂ ਕਰਦੇ ਅਗਰ ਜੇ ਪਰਮੇਸ਼ਰ ਦੀ ਮਹਿਮਾ ਨੂੰ ਰੋਕਣਾ ਚਾਹੁੰਦੇ ਆ ਤੇ ਫਿਰ ਉਹਨਾਂ ਬੂਟਿਆਂ ਨੂੰ ਕੱਟਿਆ ਜਾਣਾ ਚਾਹੀਦਾ ਹੈ ਯੂ ਕਮ ਹੇਅਰ ਟੂ ਪ੍ਰੇਜ਼ ਦ ਲਾਰਡ ਗਲੋਰੀਫਾਈ ਦ ਲਾਰਡ ਐਂਡ ਯੂ ਡੋਨਟ ਡੂ ਦਿਸ ਦੈਨ ਯੂ ਵਿਲ ਬੀ ਕੱਟ ਆਊਟ ਮੈਂ ਨਹੀਂ ਕਹਿੰਦਾ ਆਮ ਨਾ ਸੇਇੰਗ ਦਿਸ ਵਚਨ ਕਲਾਮ ਕਹਿੰਦਾ ਦ ਵਰਡ ਇਜ਼ ਸੇਇੰਗ ਦਿਸ ਹalleluya ਸਮਝਦੇ ਹੋ ਮੇਰੀ ਗੱਲ ਨੂੰ ਯੂ ਅੰਡਰਸਟੈਂਡ ਵਾਟ ਆਮ ਹਾਂਜੀ ਫਿਰ ਆਖਾਈ ਪਰ ਉਸਨੇ ਉਹਨੂੰ ਉੱਤਰ ਦਿੱਤਾ ਫਿਰ ਦੇਖੋ ਫਿਰ ਵੀ ਪਰਮੇਸ਼ਰ
ਬੜਾ ਭਲਾ ਪਰਮੇਸ਼ਰ ਹੈ ਇਵਨ ਦੈਨ ਗੋਡ ਲਿਸਨਸ ਸਮਾਂ ਦਿੰਦਾ ਸਾਨੂੰ ਟਾਈਮ ਦਿੰਦਾ ਹੀ ਗਿਵਸ ਅਸ ਟਾਈਮ ਮੈਂ ਹਮੇਸ਼ਾ ਦੱਸਦਾ ਹੁੰਦਾ ਜਦੋਂ ਸਾਡੀ ਜੌਬ ਜਾਣੀ ਹੁੰਦੀ ਹੈ ਨਾ ਮੈਨੇਜਰ ਆਪਣੇ ਵਰਕਰ ਨੂੰ ਅੰਦਰ ਬੁਲਾ ਕੇ ਕਹਿੰਦਾ ਹੁੰਦਾ ਦੇਖ ਪਹਿਲੀ ਵਾਰਨਿੰਗ ਦੂਜੀ ਵਾਰਨਿੰਗ ਤੀਜੀ ਵਾਰਨਿੰਗ ਨਹੀਂ ਤੀਜਾ ਕੱਟਿਆ ਜਾਏਗਾ ਵੈਨ ਵੀ ਵਰਕ ਫॉर ਸਮਬਡੀ ਐਂਡ ਵੀ ਡੋਨਟ ਡੂ ਵਰਕ ਅ ਵਰਕ ਪ੍ਰੋਪਰਲੀ ਹੀ ਗਿਵਸ ਅਸ ਥ੍ਰੀ ਵਾਰਨਿੰਗਸ ਇੱਥੇ ਪਰਮੇਸ਼ਰ ਵੀ ਕਹਿੰਦਾ ਹੈ ਇੱਕ ਸਾਲ ਹੋ ਗਿਆ ਦੇਖਦੇ ਨੂੰ ਦੂਜਾ ਸਾਲ ਹੋ ਗਿਆ ਦੇਖਦੇ ਨੂੰ ਤੀਜਾ ਸਾਲ ਹੋ ਗਿਆ ਹੁਣ ਕੱਟ ਮਾਰ ਗੋਡ ਇਸ ਸੇਇੰਗ ਆ ਬੀ ਵਾਚਿੰਗ ਇਟ ਫॉर ਫਰਸਟ ਈਅਰ ਫॉर ਸੈਕੰਡ ਈਅਰ ਫॉर ਥਰਡ ਈਅਰ ਵੀ ਇਸ ਨਾਟ ਪ੍ਰੋਡਿਊਸਿੰਗ ਕੱਟ ਇਟ ਆਊਟ ਕਿੰਨੇ ਜਣੇ ਮੇਰੀ ਗੱਲ ਨੂੰ ਸਮਝ ਰਹੇ ਹੋ ਬੋਲੋ ਹਾਲੇਲੂਇਆ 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 ਹਾਂਜੀ ਫਿਰ ਦੇਖਦੇ ਆ ਸੁਆਮੀ ਜੀ ਇਹਨੂੰ ਇੱਕੀ ਹੋਰ ਵੀ ਰਹਿਣ ਦਿਓ ਹਾਲੇਲੂਇਆ ਰਹਿਮ ਆ ਗਿਆ ਰਹਿਮ ਆ ਗਿਆ ਨਾਲ ਦੇ ਨੂੰ ਰਹਿਮ ਆ ਗਿਆ ਹਾਲੇਲੂਇਆ ਰੱਬ ਤੁਹਾਨੂੰ ਚੱਕਣਾ ਚਾਹੁੰਦਾ ਹੈ ਨਾ ਤੇ ਇਸ ਪਾਸਟ ਨੂੰ ਰਹਿਮ ਆ ਜਾਂਦਾ ਹੈ ਮੈਂ ਕਹਿੰਦਾ ਪ੍ਰਭੂ ਛੱਡ ਦੇ ਹਾਲੇਲੂਇਆ ਸਮਝ ਗਏ ਮੇਰੀ ਗੱਲ ਨੂੰ ਜਾਂ ਨਹੀਂ ਸਮਝਿਆ ਜੀ ਰੱਬ ਤੁਹਾਨੂੰ ਚੱਕਣਾ ਚਾਹੂ ਨਾ ਤੇ ਮੈਂ ਤੁਹਾਡੀ ਡਿਮਾਂਡ ਕਰੂੰਗਾ ਮੈਂ ਤੁਹਾਡੀ ਡਿਮਾਂਡ ਕਰਕੇ ਕਹੂੰਗਾ ਪ੍ਰਭੂ ਇਹਦੇ ਦਿਨ ਵਧਾ ਦੇ ਗੋਡ ਵਾਂਟਸ ਟੂ ਲਿਫਟ ਯੂ ਅਪ ਆਈ ਵਿਲ ਸੇ increase their life increase their life ਇਹ ਗੱਲ ਨੂੰ ਸਮਝ ਰਹੇ ਹੋ ਜਾਂ ਨਹੀਂ ਸਮਝ ਯੂ ਅੰਡਰਸਟੈਂਡ ਵਾਟ ਆਮ ਸੇਇੰਗ ਮੂਸਾ ਦੇ ਸਮੇਂ ਦੀ ਗੱਲ ਸਮਝਦੇ ਹੋ ਜਾਂ ਨਹੀਂ ਸਮਝਦੇ ਦਾ ਟਾਈਮ ਆਫ ਮੋਸੇਸ ਮਰੀਮ ਨੂੰ ਗਲਤ ਬੋਲੀ ਮਰੀਮ ਸਪੋਕ ਮਰੀਮ ਗਲਤ ਬੋਲੀ ਸ਼ੀ ਸਪੋਕ ਰੰਗਲੀ ਪਰਮੇਸ਼ਰ ਨੇ ਆ ਕੇ ਬੱਦਲਾਂ ਦੇ ਵਿੱਚ ਦੀ ਉਹਨੂੰ ਕੋੜਿਤ ਕੀਤਾ ਜਾਂ ਨਹੀਂ ਕੀਤਾ ਹੀ ਕੇਮ ਫॉर ਦ ਕਲਾਉਡਸ ਵਾਟ ਡਿਡ ਹੀ ਡੂ ਟੂ ਹਰ ਫਿਰ ਉਹ ਪਿੰਡੋਂ ਬਾਹਰ ਕੱਢੀ ਗਈ ਜਾਂ ਨਹੀਂ ਕੱਢੀ ਗਈ ਵਾਸ ਸ਼ੀ ਨਾਟ ਟੇਕਨ ਆਊਟ ਦ ਵਿਲੇਜ ਹਾਲੇਲੂਇਆ ਇਦਾਂ ਪਰਮੇਸ਼ਰ ਕੱਟਣ ਜਾਣਦਾ ਹੈ ਵੱਢਣ ਜਾਣਦਾ ਹੈ ਸੋ ਗੋਡ ਨੋਸ ਹਾਊ ਟੂ ਅਪਰੂਵ ਪਰ ਅਸੀਂ ਧੰਨਵਾਦ ਕਰੋ ਪਰਮੇਸ਼ਰ ਦਾ ਕਿ ਸਾਨੂੰ ਮੌਕਾ ਦਿੱਤਾ ਆ ਸਾਨੂੰ ਸਮਾਂ ਦਿੱਤਾ ਆ ਉਹਦੀ ਮਹਿਮਾ ਤੇ ਵਡਾਈ ਕਰ ਸਕੀਏ ਸੋ ਥੈਂਕ ਗੋਡ ਦੈਟ ਹੀਸ ਗਿਵਨ ਅਸ ਦ ਟਾਈਮ ਟੂ ਪ੍ਰੇਜ਼ ਐਂਡ ਗਲੋਰੀਫਾਈ ਹਿਸ ਨੇਮ ਫਿਰ ਉਦੋਂ ਵੀ ਮੂਸਾ ਨੇ ਹੀ ਪਰਮੇਸ਼ ਕੀਤੀ ਪਰਮੇਸ਼ਰ ਨੂੰ ਬਟ ਇਵਨ ਦੈਨ ਮੋਸੇਸ ਵੈਨ ਹੀ ਫਰੰਟ ਪ੍ਰਭੂ ਇਹਦਾ ਕੋੜ ਹਟਾ ਦੇ ਲੋਰਡ ਮੂਵ ਦ ਲੈਫਟ ਹਾਲੇਲੂਇਆ ਕਿਹਨੇ ਕੀਤੀ ਹੀ ਡਿਡ ਇਟ ਮੂਸਾ ਨੇ ਪਰਮੇਸ਼ ਕੀਤੀ ਗੋਡ ਵੈਨ ਕੋਲਡ ਆਨ ਟੂ Moses called unto God. Parmeshwar kehnda tere kehn te. God said because tere you said. Tere kehn te main na thoda hatauna par thode din inu bahar rehna pauga. Because of you I removed the leprosy for a few days. Hallelujah. Eda da khoda ya sada ankhi khoda ya. Odi mehma te vadai jo rokda oh kade vi nahi reh sakda. Those who stop the praise and glory for his name they cannot never stay. ਉਹ ਲੋਕ ਅਸੀਂ ਤੇ ਤੁਸੀਂ ਆ ਜੋ ਮਹਿਮਾ ਕਰਨ ਵਾਲੇ ਆ ਪੀਪਲ ਲਾਈਕ ਅਸ ਮੀ ਐਂਡ ਯੂ ਅਗਰ ਜੇ ਅਸੀਂ ਪਰਮੇਸ਼ਰ ਦੀ ਮਹਿਮਾ ਨੂੰ ਰੋਕਾਂਗੇ ਵੀ ਸਟਾਪ ਹਿਸ ਪ੍ਰੇਜ਼ ਤਾਂ ਕੱਟੇ ਜਾਵਾਂਗੇ ਐਂਡ ਵੀ ਬੀ ਕਟ ਹਾਲੇਲੂਇਆ ਮੇਰੀ ਗੱਲ ਨੂੰ ਸਮਝ ਰਹੇ ਹੋ ਯੂ ਅੰਡਰਸਟੈਂਡ ਵਾਟ ਆਮ ਸੇਇੰਗ ਆਮੇਨ ਹਾਂਜੀ ਫਿਰ ਦੇਖੋ ਹੁਣ ਦੁਬਾਰਾ ਪੜ੍ਹੀਏ ਭੈਣ ਪਰ ਉਸਨੇ ਉਸਨੂੰ ਉੱਤਰ ਦਿੱਤਾ ਰਿਪਲਾਈ ਟੂ ਹਿਮ ਸਵਾਮੀ ਜੀ ਸਰ ਇਹਨੂੰ ਇੱਕੀ ਹੋਰ ਵੀ ਰਹਿਣ ਦਿਓ ਕਹਿੰਦਾ ਇਹਨੂੰ ਇੱਕ ਵਾਰੀ ਹੋਰ ਹਾਲੇ ਦੇਖ ਲਓ ਇੱਕ ਸਾਲ ਹੋਰ ਦੇ ਦਿਓ ਲੀਵ ਇਟ ਅਲੋਨ ਫॉर ਵਨ ਮੋਰ ਈਅਰ ਮੈਂ ਸੱਚ ਬੋਲਦਾ ਆਈ ਟੈਲ ਯੂ ਦ ਟਰੂਥ ਕਿਤੇ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਵੀ ਕਮਿਟ ਸਿੰਸ ਮੈਂ ਕਹਿੰਦਾ ਆ ਪ੍ਰਭੂ ਆਈ ਸੇ ਲਾਰਡ ਅਗਰ ਕਿਸੇ ਕੋਲੋਂ ਕੋਈ ਗਲਤੀ ਹੋਈ ਹੈ ਤੇ ਇੱਕ ਸਾਲ ਹੋਰ ਦੇ ਦਿਓ ਇਫ ਸਮਬਡੀ ਹੈ ਸਿੰਡ ਹਾਲੇਲੂਇਆ ਅਨਦਰ ਈਅਰ ਕੋ ਸਾਡੀ ਮੀਟਿੰਗ ਵਿੱਚ ਵੀ ਕੁਝ ਹੋਇਆ ਇਦਾਂ ਦਾ ਤੇ ਸਾਰਿਆਂ ਨੇ ਕਿਹਾ ਪਾਸਟਰ ਜੀ ਇੱਕ ਮੌਕਾ ਹੋਰ ਦੇ ਦਿਓ ਵੀ ਹੈਡ ਅ ਪ੍ਰੋਬਲਮ ਇਨ ਐਂਡ ਵੀ ਹੈਡ ਅ ਮੀਟਿੰਗ ਵੀ ਸੈਡ ਗਿਵ ਹਿਮ ਹਾਲੇਲੂਇਆ ਮੇਰੀ ਗੱਲ ਨੂੰ ਸਮਝ ਰਹੇ ਹੋ ਇੱਕ ਮੌਕਾ ਹੋਰ ਦੇ ਦਿਓ ਕੀਪ देम ਅਨਦਰ ਚਾਂਸ ਇਸੇ ਤਰ੍ਹਾਂ ਇਹ ਐਗਜ਼ੈਂਪਲ ਪਰਮੇਸ਼ਰ ਦੇ ਰਿਹਾ ਕੀ ਕਹਿ ਰਿਹਾ ਉਹ ਸਵਾਮੀ ਜੀ ਇੱਕ ਸਾਲ ਹੋਰ ਦੇਖ ਲੈਂਦੇ ਆ ਸ਼ਾਇਦ ਫਲ ਲੱਗਣਾ ਸ਼ੁਰੂ ਹੋ ਜਾਵੇ ਸੋ ਵੇਟ ਫॉर ਅਨਦਰ ਈਅਰ ਮੇਬੀ ਇਟ ਵਿਲ ਸਟਾਰਟ ਪ੍ਰੋਡਿਊਸਿੰਗ ਫਰੂਟ ਨਹੀਂ ਤੇ ਕੀ ਹੋਵੇਗਾ Otherwise, what will happen? ਹਾਂਜੀ ਜਦ ਤੀਕਰ ਮੈਂ ਇਹਦੇ ਗਿਰਦੇ ਖਾਲ ਨਾ ਖੋਦਾਂ ਅਤੇ ਰੂੜੀ ਨਾ ਪਾਵਾਂ ਨਾ ਸ਼ਾਇਦ ਅੱਗੇ ਨੂੰ ਫਲ ਲੱਗੇ ਨਹੀਂ ਤਾਂ ਇਹਨੂੰ ਵਧਾ ਸਕਤੀ ਹਾਲੇਲੂਇਆ ਕਹਿੰਦਾ ਫਿਰ ਮੈਂ ਟਰਾਈ ਕਰਦਾ ਆ ਸੇਜ਼ ਆਲ ਟਰਾਈ ਅਗੇਨ ਇਹਨੂੰ ਖਾਦ ਖੂਦ ਪਾਉਣਾ ਆ ਆਲ ਫਰਟੀਲਾਈਜ਼ ਇਟ ਇਹਨੂੰ ਰੂੜੀ ਰਾੜੀ ਸੱਟਦਾ ਆ ਆਲ ਡਿਗ ਗਰਾਉਂਡ ਇਟ ਸ਼ਾਇਦ ਫਲ ਦੇਣਾ ਸ਼ੁਰੂ ਕਰ ਦੇਵੇ ਇਟ ਵੀ ਓਕੇ ਫਰੂਟ ਜੇ ਨਾ ਦਿੱਤਾ ਤੇ ਫਿਰ ਇਫ ਇਟ ਡਸਨਟ ਪੇ ਫਰੂਟ ਫਿਰ ਇੱਕ ਵਾਰ ਜੋਰ ਨਾਲ ਬੋਲੋ ਕੋਟੀ ਦਾ ਹਾਲੇਲੂਇਆ ਮੈਂ ਕਹਿੰਦਾ ਤੁਸੀਂ ਤੇ ਅਸੀਂ ਸਾਨੂੰ ਇਹ ਮੌਕਾ ਮਿਲਿਆ
नवा साल मिलिया इहदे विच असीं फलदार बणीए जिहड़े चंद सूरज है ना परमेश्वर बनाए हुए जो सूरज चढ़ लगता है ना when the sun comes out, ਕਿੰਨੀਆਂ ਮੀਲਾਂ ਤੋਂ ਮੀਲਾਂ ਦੂਰ ਹੈ ਸੂਰਜ ਲੁੱਕ ਹਾਊ ਫਾਰ ਇਟ ਇਜ਼ ਹਾਊ ਫਾਰ ਅਵੇ ਇਟ ਇਜ਼ ਹਜ਼ਾਰਾਂ ਕੁਆਂ ਦੂਰ ਹੈ ਮਿਲੀਅਨਸ ਆਫ ਮਾਈਲਸ ਅਵੇ ਪਰ ਉਹ ਸੈਕਿੰਡ ਵਿੱਚ ਹੀ ਚਮਕ ਪੈਂਦਾ ਹੈ ਬਟ ਵਿਦ ਇਨ ਅ ਸੈਕਿੰਡ ਇਟਸ ਬ੍ਰਾਈਟਨੈਸ ਕਮਸ ਆਊਟ ਹਾਲੇਲੂਇਆ ਮੈਂ ਕਹਿੰਦਾ ਬਚਨ ਦੱਸਦਾ ਹੈ ਕਿ ਉਹਨੂੰ ਇੰਨਾ ਚਾਹ ਹੁੰਦਾ ਕਿ ਅੱਜ ਮੈਂ ਚੜਨਾ ਹੈ ਹੀ ਦ ਸੌਂਗ ਵਾਸ ਬੀ ਸੋ ਹੈਪੀ ਦੈਟ ਇਟਸ ਗੋਇੰ ਟੂ ਕਮ ਆਊਟ ਹਾਲੇਲੂਇਆ ਮੇਰੀ ਗੱਲ ਨੂੰ ਸਮਝ ਰਹੇ ਹੋ ਉਹਨੂੰ ਇੰਨਾ ਚਾਹ ਹੁੰਦਾ ਕਿ ਅੱਜ ਮੈਂ ਚੜਨਾ ਆ ਅੱਜ ਮੈਂ ਰੋਸ਼ਨੀ ਦੇਣੀ ਆ ਮਸਟ ਬੀ ਸੋ ਹੈਪੀ ਦੈਟ ਇਟਸ ਗੋਇੰ ਟੂ ਕਮ ਆਊਟ ਦੈਟ ਇਟਸ ਗੋਇੰ ਟੂ ਗਿਵ ਅਸ ਲਾਈਟ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਉਹ ਆਪਣੇ ਟਾਈਮ ਤੇ ਚੜਦਾ ਹੈ ਤੇ ਟਾਈਮ ਤੇ ਉਤਰਦਾ ਹੈ ਕਮਸ ਇਨ ਸੋ ਟਾਈਮ ਐਂਡ ਗੋਸ ਡਾਊਨ ਇਨ ਸੋ ਟਾਈਮ ਕਿੰਨੇ ਕ ਅਸੀਂ ਲੋਕ ਆ ਜਿਹੜੇ ਟਾਈਮ ਤੇ ਚਰਚ ਆਉਨੇ ਆ ਟਾਈਮ ਤੇ ਜਾਣੇ ਆ ਹੈਵ ਯੂ ਐਵਰ ਕਮ ਟੂ ਦ ਚਰਚ ਔਨ ਟਾਈਮ ਐਂਡ ਲੀਵ ਔਨ ਟਾਈਮ ਸਾਡੇ ਨਾਲੋਂ ਤਾਂ ਉਹ ਚੰਗਾ ਹੈ ਜਿਹੜਾ ਟਾਈਮ ਤੇ ਚੜਦਾ ਤੇ ਟਾਈਮ ਤੇ ਉਤਰਦਾ ਕਦੀ ਵੀ ਟਾਈਮ ਤੋਂ ਬੇਟਾਈਮਾ ਨਹੀਂ ਹੁੰਦਾ ਸਨ ਇਜ਼ ਮਚ ਬੈਟਰ ਅਸ ਕਮਸ ਆਊਟ ਐਟ ਦ ਰਾਈਟ ਟਾਈਮ ਗੋਸ ਡਾਊਨ ਐਟ ਦ ਰਾਈਟ ਟਾਈਮ ਭਾਈ ਕਲਾਮ ਦੱਸਦਾ ਹੈ ਦ ਵਰਡ ਸੇਜ਼ ਪਰਮੇਸ਼ਰ ਨੇ ਚੰਨ ਤੇ ਸੂਰਜ ਨੂੰ ਬਣਾਇਆ ਗੋਡ ਮੇਡ ਦ ਸਨ ਐਂਡ ਦ ਮੂਨ ਔਰ ਵਰਿਆਂ ਦੀ ਬਣਾਇਆ ਐਂਡ ਹੀ ਮੇਡ ਦਮ ਇਨ ਟਾਈਮ ਗੁੱਡ ਟਾਈਮ ਈਅਰਲੀ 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 ਹਾਲੇਲੂਇਆ ਕਿੰਨੇ ਸਾਲਾਂ ਤੋਂ ਸਾਲਾਂ ਦੇ ਲਈ ਬਣਾਇਆ ਕਿੰਨਾ ਟਾਈਮ ਹੋ ਗਿਆ ਬਣਾਏ ਨੂੰ ਪਰ ਪਰਮੇਸ਼ਰ ਦਾ ਕਲਾਮ ਦੱਸਦਾ ਕਿ ਉਹ ਵਰਿਆਂ ਦੀ ਵਰਿਆਂ ਤੱਕ ਇਦਾਂ ਹੀ ਰਹੇਗਾ ਉਹਦੀ ਇੱਕ ਟਾਈਮਿੰਗ ਬਣਤੀ ਆ ਤੇ ਸੂਰਜ ਨੂੰ ਕਿੰਨਾ ਚਾਹ ਹੁੰਦਾ ਕਿ ਮੈਂ ਅੱਜ ਚੜਨਾ ਆ ਸੋ ਦੇ ਹੈਵ ਟੂ ਕਮ ਆਊਟ ਐਂਡ ਗੋ ਆਊਟ ਐਟ ਦ ਸੇਮ ਟਾਈਮ ਯੀਅਰ ਔਨ ਯੀਅਰ ਔਨ ਯੀਅਰ ਸਾਨੂੰ ਪਤਾ ਕੀ ਹੁੰਦਾ ਵਾਟ ਹੈਪਨਸ ਟੂ ਅਸ ਮੈਂ ਹੁਣ ਕੰਮ ਤੇ ਜਾਵਾਂ ਨਾ ਗੱਲ ਕੱਲੀ ਜਾਇਆ ਚਰਚ ਕੋਈ ਗੱਲ ਨਹੀਂ ਆਮ ਗੋਇੰਗ ਟੂ ਵਰਕ ਯੂ ਗੋ ਟੂ ਚਰਚ ਔਨ ਯੀਅਰ ਔਨ ਪਰਮੇਸ਼ਰ ਦਾ ਕਲਾਮ ਕਹਿੰਦਾ ਇਸੇ ਤਰ੍ਹਾਂ ਇਸੇ ਤਰ੍ਹਾਂ ਮੂਸਾ ਨੂੰ ਐਂਡ 10 ਹੁਕਮ ਸੁਣਾਏ ਐਂਡ ਮੋਸੇਸ ਵਾਸ ਟੋਲਡ ਦ 10 ਕਮੈਂਡਮੈਂਟਸ ਕੀ ਕਿਹਾ ਵਾਟ ਹੀ ਸੇ ਸੱਤਵਾਂ ਦਿਨ ਦ 7th ਡੇ ਸੱਤਵਾਂ ਦਿਨ ਦ 7th ਡੇ ਮੈਨੂੰ ਦੇ ਦੇ ਗਿਵ ਇਟ ਟੂ ਮੀ ਹਾਲੇਲੂਇਆ ਕੋਈ ਕੰਮ ਕਰ ਨਾ ਕਰ ਡੂ ਨਾਟ ਡੂ ਐਨੀ ਵਰਕ ਔਨ ਦ 7th ਡੇ ਸਾਨੂੰ ਹੁਕਮ ਲੱਗੇ ਹੋਏ ਆ we have commandments ki parmeshwar de ghar jana ya and we need to go to the house of the lord aaj jadon guru gharan ch vi jande ya log main puchda hunna vi jao ja ke puchho babe nu vi satma din kyon assi aune ya even now when people go to the temples I say go ask them why do you come to the temple on the 7th day kende sanu pata hi nahi main ka puchho to sahi phir je nahi pata par mera vachan kehnda hai satme din parmeshwar ne shuru to sanu aagya ditti si te satme din hi mera yeshu masi sunday wale din qabar chon bahar aaya Why the word of the Lord tells us the seventh day is to worship and praise his name and Jesus came out of the grave on the 7th day. Hallelujah. ਇੱਕ ਉਤਪਤੀ ਦੀ ਬੁੱਕ ਨੂੰ ਪੜ੍ਹੀਏ ਥੋੜਾ ਜਿਹਾ. Book of Genesis. ਸ਼ੁਰੂ ਦੀ ਬੁੱਕ. Right at the beginning. ਪਹਿਲਾ ਪੇਜ. The very first page. Chapter 1. Chapter 1. ਉਹਦੀ 13 ਹੈ ਤਾਂ ਨਾ? ਹਾਂਜੀ. ਹਾਂ 13 ਤੋਂ ਨਹੀਂ. Genesis Chapter 1, verse 13 to 19. And there was evening, and there was morning, the third day. Chapter 4, verse 14. And God said, Let there be lights in the expansion of the sky to separate the day from the night, and let them serve as signs to mark seasons and days and years. Verse 15. And let them be lights in the expansion of sky to give light on the earth. And it was so. 16 God made two great lights, the greater light to cover the day and the lesser light to govern the night. He also made the stars. Verse 17 God said to them, In expansion of the sky to give light on the earth. Verse 18 To govern the day and the night and to separate light from darkness. And God saw that this was good. And finally, verse 19 And there was evening and there was morning, the fourth day. ਆਮੇਨ ਹਾਂਜੀ ਭੈਣ ਜੀ ਆ ਜਾਓ ਉਤਪਤ ਦੀ ਬੁੱਕ ਪਹਿਲਾ ਅਧਿਆਇ 13 ਆਏ ਸੋ ਸਾਂਝ ਤੇ ਸਵੇਰ ਤੀਜਾ ਦਿਨ ਹੋਇਆ ਤੀਜਾ ਦਿਨ ਹੋ ਚੁੱਕਾ ਸੀਗਾ ਹੁਣ ਚੌਥੇ ਦਿਨ ਦੀ ਗੱਲ ਚੰਗੀ ਤਰ੍ਹਾਂ ਧਿਆਨ ਨਾਲ ਸੁਣੋ 14 ਆਏ ਤਾਂ ਪਰਮੇਸ਼ਵਰ ਨੇ ਆਖਿਆ ਕਿ ਆਕਾਸ਼ ਦੇ ਅੰਬਰ ਵਿੱਚ ਜੋਤਾਂ ਹੋਣ ਹੁਣ ਪਰਮੇਸ਼ਵਰ ਨੇ ਆਖਿਆ ਸੀ ਐਂਡ ਗੋਡ ਸੈਡ ਤੇ ਆਕਾਸ਼ ਦੇ ਅੰਬਰ ਵਿੱਚ ਦੋ ਜੋਤਾਂ ਚਾਹੀਦੀਆਂ ਦੈਟ ਵੀ ਨੀਡ ਟੂ ਲਾਈਟਸ ਉਹ ਜੋਤਾਂ ਕਿਹੜੀਆਂ ਸੀ ਇੱਕ ਚੰਦ
One was a moon. एक सूरज. And the other was a sun. एक सूरज. एक चंद मामा किन्हे होते ही. Hallelujah. निके होते किन्हे होते थे ना? चंद मामा. मामा हो सकता क्यों नहीं? Hallelujah. दूजे मामे में आजकल इंग्लैंड चाह के मैंने होर पता लगा जब मैं इंग्लैंड पहली बार आया कहता वो मामा पिछे आ रहे मामे मैं कहता यार मामे किधर आ गए हालेलुया अच्छा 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 चलो जी हाँ जी फिर हाँ जी ताजो ओ दिन नू रात तो अटकन होना इन्हें तो ड्यूटी लगाई है देखो ड्यूटी लगाई परमेश्वर ने कि आकाश में दो ज्योतियां चाहिए परमेश्वर ने बनाता क्या ते होया है God said, and it happened. ਇਦਾਂ ਹੀ ਪਰਮੇਸ਼ਰ ਸਾਨੂੰ ਵੀ ਕੁਝ ਕਹਿੰਦਾ ਆ ਉਹਨਾਂ ਦੀ ਡਿਊਟੀ ਲਗਾਈ ਆ ਉਹ ਆਪਣੀ ਪੂਰੀ ਡਿਊਟੀ ਕਰਦੇ ਆ ਪਰ ਅਸੀਂ ਮਾਮੇ ਲੋਕ ਨਹੀਂ ਕਰਦੇ The sun and moon have given a duty but we've been given a duty and we don't fulfill our duty ਹਾਂ ਫੇਰ ਅੱਗੇ 15 ਆਇਤ ਉਹ ਆਕਾਸ਼ ਤੇ ਅੰਬਰ ਵਿੱਚ ਜੋਤਾਂ ਹੋਣ ਹਾਂ ਕਿ ਉਹ ਧਰਤੀ ਉੱਤੇ ਚਾਨਣ ਕਰਨ ਹalleluya ਉਹਨਾਂ ਦੀ ਡਿਊਟੀ ਲੱਗ ਚੁੱਕੀ ਹੈ They've had their duty. Oh, umbrella च रहना. They stay in the sky. धरती नू रोशनी देना. And they give light to the earth. चंद मामा की नहीं तो फिर वो रात नू तनु चाननी देंदा. Moon comes out at night. ते जेड़ा सूरज तनु दिन वेले रोशनी देंदा. And the sun gives you light during the day. ये परमेश्वर ने आखिया ड्यूटी लगाई होना दी तो ताकत दिया. God gave them the duty and this is why they do. ते परमेश्वर दा कलाम ये भी दसदा आ. And the word of the Lord. अगर जे खुदा चावे ता चंद रोशनी नहीं दे सकता अगर खुदा चाहे तो सूरज रोशनी नहीं दे सकता अगर खुदा चाहे तो तूफान उन्हें रोक देता है So if God wants to stop the sun and the moon giving it light, He can do this. If He wants to stop the storms, He can stop the storms. याद करो जब तो एक तूफान आ गया. There was a storm. पत्रस होनी सारे बैठे सी चेले. Peter and the disciples were sitting there. बाइबल दसदी है कि यीशु ने तूफान नू रोक दिता जीसस हालेलुया ते ओ परमेश्वर चंद नू भी रोक सकदा है ओ परमेश्वर वर्खा भी रोक दंदा एक एलिया दे कहण ते तीन वरे मीह नहीं सी पिया So God, He can stop the rain. He can stop the light. Hallelujah. Oh, barakha nu vi rok sakda hai. He can stop the light. Amen. Samjho meri gal nu. Oh, Parmeshwar kuch bhi kar sakda hai. God, He can do anything. Haan ji, phir. Ate ome hi ho gaya. Ome hi ho gaya. Jive duty laga ditti. Ome hi hunda aya duniya te. It happened as He was said. Te varya di varya hona hai. Hunda rehna. And He will carry on doing this for years and years. Jab tak Yeshu Masih wapas aan ke दुनिया ते उदार करता जो साडे लिए आया जब तक वो वापस नहीं आउंदा दिस विल कैरी ऑन अंटिल ही कम्स बैक इदां ही हुंदा रहेगा दिस विल कैरी ऑन हैपनिंग जब तक नवा नवी जमीन ते नवा समान नहीं बढ़दा एंड वी हैव अ न्यू लाइफ एंड अ न्यू चंद सूरज अपनी रोशनी देते रहेंगे सोर मूव विल गिव द लाइट हां जी फिर 16 आए सो परमेश्वर ने दो बड़ियां ज्योतां बनाईयां बड़ी ज्योत ਜਿਹੜੀ ਦਿਨ ਉੱਤੇ ਰਾਜ ਕਰੇ ਬਿਲਕੁਲ ਚੰਦ ਜਿਹੜਾ ਦਿਨ ਤੇ ਰਾਜ ਕਰਦਾ ਹੈ ਸੂਰਜ ਜਿਹੜਾ ਦਿਨ ਤੇ ਰਾਜ ਕਰਦਾ ਹੈ ਅਤੇ ਸਨ ਟੂ ਕਵਰ ਦ ਡੇ ਅਤੇ ਨਿੱਕੀ ਜੋਤ ਜਿਹੜੀ ਰਾਤ ਉੱਤੇ ਰਾਜ ਕਰੇ ਬਿਲਕੁਲ ਚੰਦ ਜਿਹੜਾ ਆ ਉਹ ਰਾਤ ਤੇ ਰਾਜ ਕਰਦਾ ਹੈ ਮੂਨ ਟੂ ਕਵਰ ਦ ਨਾਈਟ ਨਾਲੇ ਉਸਨੇ ਤਾਰੇ ਵੀ ਬਣਾਏ ਨਾਲ ਸੋਹਣੇ ਸੋਹਣੇ ਸਿਤਾਰੇ ਵੀ ਤਾਰੇ ਵੀ ਬਣਾਏ ਐਂਡ ਹੀ ਮੇਡ ਲਵਲੀ ਸਟਾਰਸ 17 ਆਇ ਅਤੇ ਪਰਮੇਸ਼ਵਰ ਨੇ ਉਹਨਾਂ ਨੂੰ ਆਕਾਸ਼ ਦੇ ਅੰਬਰ ਵਿੱਚ ਰੱਖਿਆ ਹalleluya ਹਾਂਜੀ ਕਿ ਧਰਤੀ ਉੱਤੇ ਚਾਨਣ ਕਰਨ ਹੁਣ ਕੀ ਕੀਤਾ ਪਰਮੇਸ਼ਰ ਨੇ ਉਹਨਾਂ ਨੂੰ ਰੱਖਿਆ ਤੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਹੈ ਕਿ ਉਹ ਧਰਤੀ ਉੱਤੇ ਚਾਨਣ ਕਰਨ ਹalleluya ਕੀ ਕਰਨਾ ਪੁੱਟ ਲਾਈਟ ਔਨ ਦੀ ਅਰਥ ਲਾਈਟ ਦੇਣ ਹalleluya ਤੋਂ ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਪਰਮੇਸ਼ਰ ਦਾ ਕਲਾਮ ਦੱਸਦਾ ਹੈ Hallelujah. Hallelujah. बोल पे करो जब मैंने लगता है मैं बोल रहा हूँ ठीक है. The stars are pointing the sky to give us light.
जरूरत आ जे परमेश्वर ने चंद सूरज की ड्यूटी लगा दी ड्यूटी अपनी टाइम ना लगाते हैं परमेश्वर सानू दसना चाहता है कि जिवें चंद सूरज खुश होंगे अपना काम करने सानू भी खुश होना चाहिए सातवां दिन ओदे घर आउण नूं सानू भी देखना चाहिए हाँ भाई मैं भी अपनी जिम्मेवारी पूरी निभावां What we should say to ourselves, let us fulfill our duties. Kide bahar kaam karna hove na? If you work outside. Yaar aaj suraj nahi chadhya yaar. The sun hasn't come out. Kinna gusse hoida. We are angry. Hallelujah. Par inna nahi pata suraj chadhya aaya oh kaali ghata jehde badal oh chhaye aa more. Par suraj chadhya aaya. The sun is out but the clouds are in front of the sun. ਇਹ ਨਾ ਸਮਝਿਆ ਕਰੋ ਅੱਜ ਮੇਰਾ ਕੰਮ ਨਹੀਂ ਹੋਇਆ ਕੰਮ ਤੁਹਾਡਾ ਹੋਇਆ ਆ ਪਰ ਕੰਮ ਤੁਹਾਡਾ ਕਿਤੇ ਅੜਿਆ ਆ ਕਾਲਾ ਬੱਦਲ ਤੁਹਾਡੀ ਜ਼ਿੰਦਗੀ 'ਚ ਛਾਇਆ ਹੋਇਆ ਹਾਲੇਲੂਇਆ ਮੈਂ ਤੁਹਾਨੂੰ ਸੱਚ ਦੱਸਦਾ ਆ ਕੰਮ ਤੁਹਾਡਾ ਹੋਇਆ ਵਾ ਯੋਰ ਵਰਕਸ ਹੈਵ ਬੀਨ ਡਨ ਮਗਰ ਤੁਸੀਂ ਸਮਝਦੇ ਨਹੀਂ ਤੁਸੀਂ ਕਹਿੰਦੇ ਆ ਨਹੀਂ ਅਜੇ ਚੰਦ ਅਜੇ ਚੜਿਆ ਸੂਰਜ ਅਜੇ ਚੜਿਆ ਨਹੀਂ ਯੂ ਆਰ ਸੇਇੰਗ ਨਾਓ ਦ ਸਨ ਹੈਜ਼ਨਟ ਕਮ ਆਊਟ ਟੁਡੇ ਸੂਰਜ ਚੜਿਆ ਹੋਇਆ ਪਰ ਕਾਲੇ ਬੱਦਲ ਛਾਏ ਹੋਇਆ ਜਿਹੜੇ ਤੁਹਾਨੂੰ The sun is out, the clouds are in front of the sun, which are giving cover. ਜੋ ਤੁਸੀਂ ਪਰਮੇਸ਼ਰ ਤੋਂ ਮੰਗਿਆ ਹੈ Whatever you ask for God, ਉਹ ਤੁਹਾਨੂੰ ਮਿਲ ਚੁੱਕਿਆ ਆ You have already received it. ਪਰ ਅਜੇ ਕੁਛ ਨਾ ਕੁਛ ਕਾਲੇ ਬੱਦਲ ਕਿਤੇ ਛਾਏ ਹੋਏ ਆ ਉਹਨਾਂ ਨੂੰ ਦਬਕਾ ਮਾਰਨ ਦੀ ਲੋੜ ਹੈ ਯਿਸੂ ਦੇ ਨਾਮ The clouds, the dark clouds, you need to rebuke them. Time to go. Hallelujah. ਉਸ ਕਾਲੇ ਬੱਦਲ ਨੂੰ ਦਬਕਾ ਮਾਰਨ ਦੀ ਲੋੜ ਹੈ Rebuke the dark clouds ਉਸ ਸ਼ੈਤਾਨ ਨੂੰ ਦਬਕਾ ਮਾਰਨ ਦੀ ਲੋੜ ਆ rebuke the evil spirits ਉਸ ਨੂੰ ਕਹਿਣ ਦੀ ਜ਼ਰੂਰਤ ਹੈ ਸ਼ੈਤਾਨਾ ਚਲਾ ਜਾ ਤੇਰੇ ਮੇਰੇ ਤੇ ਤੇਰਾ ਕੋਈ ਜ਼ੋਰ ਨਹੀਂ satan go away ਜਾ ਚਲਿਆ ਜਾ ਸ਼ੈਤਾਨਾ go away ਮੇਰੇ ਤੇ ਤੇਰਾ ਜ਼ੋਰ ਨਹੀਂ ਚੱਲਣਾ ਹalleluya ਕਿੰਨਾ ਕਿ ਚਿਰ ਸ਼ੈਤਾਨ ਜ਼ੋਰ ਲਾ ਲੇਗਾ how long can he keep trying ਕਿਉਂਕਿ ਮਰਿਆ ਸੱਪ ਗਲ ਨੂੰ ਪੈਂਦਾ ਹੁੰਦਾ दिमाग है ਮੈਂ ਕਹਿੰਦਾ ਸੱਪ ਨੂੰ ਦੇਖ ਕੇ ਡਰਿਆ ਨਾ ਕਰੋ ਸੱਪ ਨੂੰ ਦੇਖ ਕੇ ਸਿਰੀ ਤੋਂ ਫੜਿਆ ਕਰੋ ਯਿਸੂ ਦੇ ਨਾਮ ਚ ਡੋਨਟ ਬੀ ਅਫਰੇਡ ਆਫ ਸਨੇਕ ਵੈਨ ਯੂ ਸੀ ਗ੍ਰੈਬ ਇਟ ਬਾਈ ਦ ਥਰੋਟ ਜੇ ਨਹੀਂ ਸੂਤ ਆਉਂਦਾ ਤੇ ਫਿਰ ਅੱਡੀ ਥੱਲੇ ਲੈ ਲੈ ਕਰੋ ਸ਼ਨਾਨ ਨੂੰ ਗਨਾਨ ਕਿੱਥੇ ਆ ਤੂੰ ਅੰਡਰ ਆਫ ਫੀਟ ਇੱਕ ਵਾਰ ਜ਼ੋਰ ਨਾਲ ਕਰਕੇ ਦਿਖਾ ਸੈਟਨ ਹਾਲੇਲੂਇਆ ਅੰਡਰ ਆਫ ਫੀਟ ਸ਼ੈਤਾਨ ਕਿੱਥੇ ਹੈ ਸ਼ੈਤਾਨ ਕਿੱਥੇ ਹੈ ਅੰਡਰ ਆਫ ਫੀਟ ਹਾਲੇਲੂਇਆ ਜਿਵੇਂ ਇੱਕ ਪਾਸਟਰ ਨੇ ਮੈਨੂੰ ਕਹਿੰਦਾ ਯਾਰ ਪਾਟਰ ਸਾਹਿਬ ਇੱਕ ਗੱਲ ਕਰਨੀ ਤੁਹਾਡੇ ਨਾਲ Pastor, I want to say, share something with you. ਕਹਿੰਦਾ ਬਾਕੀ ਤੇ ਬਹੁਤ ਵਧੀਆ ਹੀ ਤੁਹਾਡੇ ਚਰਚ ਵਿੱਚ ਮੈਂ ਜਦੋਂ ਗਿਆ ਬੜਾ ਕੁਝ ਦੇਖਿਆ ਇੱਥੇ ਆਪਣੇ ਕੋ ਆਇਆ ਸੀ ਪਾਸਟਰ The pastor came and he said, everything was fine in your church. ਬੜਿਆ ਪਰ ਕਹਿੰਦਾ ਇੱਕ ਚੀਜ਼ ਮੈਂ ਤੁਹਾਡੇ ਚਰਚ ਵਿੱਚ ਵੱਖਰੀ ਦੇਖੀ One thing I've seen different in your church. ਮੈਂ ਕਿਹਾ ਕਿਹੜੀ What? ਕਹਿੰਦਾ ਕਿ ਤੁਹਾਡੀ ਸਾਰੀ ਕਲੀਸਿਆ ਨੂੰ ਪਤਾ ਵਾ ਕਿ ਸ਼ੈਤਾਨ ਪੈਰਾਂ ਥੱਲੇ ਹੁੰਦਾ The whole church knows that Satan belongs under their feet. Hallelujah. ਪਰ ਮੈਂ ਤਾਂ ਦੱਸਣਾ ਚਾਹੁੰਦਾ ਸ਼ੈਤਾਨ ਸਾਡੇ ਪੈਰਾਂ ਦੇ ਥੱਲੇ ਹੀ ਆ ਹalleluya ਸ਼ੈਤਾਨ ਸਾਡੇ ਪੈਰਾਂ ਦੇ ਥੱਲੇ ਹੀ ਆ ਸ਼ੈਤਾਨ ਕੁਝ ਨਹੀਂ ਕਰ ਸਕਦਾ ਸ਼ੈਤਾਨ ਕੈਨ ਡੂ ਨਥਿੰਗ ਹalleluya ਮੇਰੇ ਕਹਿਣ ਦਾ ਅੱਜ ਬਚਨ ਦਾ ਮਤਲਬ ਇਹ ਹੈ ਮੀਨਿੰਗ ਆਫ ਸ਼ੇਅਰਿੰਗ ਦ ਵਰਡ ਵਿਦ ਯੂ ਟੁਡੇ ਕੀ ਪਰਮੇਸ਼ਰ ਸਾਨੂੰ ਚਾਹੁੰਦਾ ਹੈ ਕਿ ਉਹਦੀ ਵਡਿਆਈ ਕਰੀਏ ਦ ਗਾਡ ਵਾਂਟਸ ਅਸ ਟੂ ਪ੍ਰੇਜ਼ ਹਿਸ ਨੇਮ ਟੂ ਗਲੋਰੀਫਾਈ ਹਿਸ ਨੇਮ ਆਪਾਂ ਨਵੇਂ ਸਾਲ ਤੇ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਕੀਤੀ We praise and glorify His name in the new year. Hallelujah. Beshak. ਮੈਂ ਤੁਹਾਨੂੰ ਅੱਜ ਗੱਲ ਦੱਸਣਾ ਚਾਹਨਾ। Let me tell you one thing. ਰੱਬ ਦੀ ਆਵਾਜ਼ TV ਜਿਹੜਾ YouTube ਆ ਨਾ। ਰੱਬ ਦੀ ਆਵਾਜ਼ TV the YouTube 500 ਦੇ ਕਰੀਬ ਕੱਲ ਸਬਸਕ੍ਰਾਈਬਰ ਵਧੇ ਉਹਦੇ।
increased ताड़ी मारो over 500 subscribers yesterday alone क्यों बड़ी why did they increase why वो मैं कहूँगा परमेश्वर की महिमा दे ले because we praised and glorified God Facebook ते मैं देखा 5000 दे लगे लोग वध मेनू देखिया Facebook ते जाके मेरी जेड़े मेरे फ्रेंड्स ही Facebook ਉਹਨਾਂ ਸਾਰੇ ਫੇਸਬੁੱਕ ਆ ਫਰੈਂਡਾਂ ਨੇ ਰੱਬ ਦੀ ਆਵਾਜ਼ ਟੀਵੀ ਤੇ ਜਾ ਕੇ ਗਏ ਸੋ ਆਲ ਮਾਈ ਫਰੈਂਡਸ ਵਿਚ ਵਰ ਔਨ ਦ ਫੇਸਬੁੱਕ ਦੇ ਆਲ ਵੈਨ ਔਨ ਜਿਹੜੇ ਕਦੀ ਨਹੀਂ ਸੀ ਜਾਂਦੇ ਹੂ ਨੈਵਰ ਯੂਸਟ ਟੂ ਗੋ ਔਨ ਦੇ ਜਿਹੜੇ ਗਾਲਾਂ ਕੱਢਦੇ ਸੀ ਵਨ ਯੂਸਟ ਟੂ ਸਵੇਅਰ ਕਿਉਂ ਗਏ ਵਾਈ ਡਿਡ ਦੇ ਗੋ ਕਿਉਂਕਿ ਉਹਨਾਂ ਨੇ ਦੇਖਿਆ ਕਿ ਉੱਥੇ ਰਣਜੀਤ ਰਾਣਾ ਆਇਆ ਦੇਖੀ ਬਿਕੋਜ਼ ਦੇ ਨਿਊ ਦੈਟ ਰਣਜੀਤ ਰਾਣਾ ਵਾਸ ਇਟ ਹalleluya ਪਰ ਜਦੋਂ ਉਹ ਗਏ ਵੈਨ ਦੇ ਸ਼ੇਅਰਡ ਵੈਨ ਮੈਂ ਤੁਹਾਨੂੰ ਸੱਚ ਦੱਸਦਾ 5000 ਦੇ ਵਿੱਚੋਂ ਪੰਜ ਤਾਂ ਜ਼ਰੂਰ ਬਜੇ ਹੋਣੇ ਯਿਸੂ ਮਸੀਹ ਦੇ ਨਾਮ ਆਰ 5000 ਫਾਈਵ ਮਸਟ ਬੀ ਸੇਵਡ ਇਨ ਦ ਨੇਮ ਆਫ ਜੀਸਸ ਪੰਜਾਂ ਨੇ ਤਾਂ ਜ਼ਰੂਰ ਰੱਬ ਨੂੰ ਯਾਦ ਕੀਤਾ ਹੋਊ ਫਾਈਵ ਦਮ ਮਸਟ ਐਟ ਲੀਸਟ ਥੋਟ ਅਬਾਊਟ ਗੋਡ ਹalleluya ਇਹ ਸਾਡਾ ਮਕਸਦ ਹੈ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਨੂੰ ਕਰੀਏ ਸੋ ਵੀ ਨੀਡ ਟੂ ਪ੍ਰੇਜ਼ ਐਂਡ ਗਲੋਰੀਫਾਈ ਹਿਸ ਨੇਮ ਆਲਵੇਸ ਤਰੀਕਾ ਕੋਈ ਵੀ ਹੋਣਾ ਚਾਹੀਦਾ ਹੈ ਜਿਸਮਰ ਵਿਚ ਆਈਡੀਆ ਯੂ ਯੂਜ਼ ਹalleluya ਤਰੀਕਾ ਕੋਈ ਵੀ ਹੋਣਾ ਚਾਹੀਦਾ ਹੈ any idea magar kam mere yeshu da hona chahiye the work we should be for lord jesus badhai mere yeshu di honi chahiye glory should be for him hallelujah jadon main show rakhan laga bada mainu problem aaiyan when I was going to keep the show I had many problems hallelujah par shaitan bhi tanu pata na try karda ki rokiye kam nu rokiye satan he wants you to stop doing these things meri gal nu samajh rahe ho you understand badhiyan mushkilan da samna karna paya we had many difficulties par main samajhda ha ajj ta eh mehma ਤਾਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹ ਮਹਿਮਾ ਸਿਰਫ ਤੇ ਸਿਰਫ ਇੰਨੇ ਕ ਥਾਂ ਦੇ ਵਿੱਚ ਕੀਤੀ ਗਈ ਆ ਇਹ ਪਾਰਕ ਵਿੱਚ ਹੋਣ ਵਾਲੀ ਯਿਸੂ ਮਸੀਹ ਦੇ ਨਾਮ ਆਮੇਨ ਹalleluya ਇਹ ਪਾਰਕ ਵਿੱਚ ਹੋਣ ਵਾਲੀ ਹੈ ਖੁਦਾ ਦੇ ਦਾਸ ਆਉਣਗੇ ਜਿਨ੍ਹਾਂ ਦਾ ਨਾਮ ਆ ਉਹ ਆਉਣਗੇ ਵੱਡੇ ਵੱਡੇ ਆਰਟਿਸਟ ਜਿਨ੍ਹਾਂ ਦਾ ਨਾਮ ਆ ਉਹ ਯਿਸੂ ਦੇ ਗਾਣੇ ਗਾਉਣਗੇ ਬਿਗ ਆਰਟਿਸਟ ਵਿਲ ਕਮ ਐਂਡ ਐਵਰੀ ਸਿੰਗ ਵਿਲ ਪ੍ਰੇਜ਼ ਗੋਡਸ ਨੇਮ ਹalleluya ਪਰ ਹੁਣ ਅਸੀਂ ਕੀ ਕਰਨਾ ਹੈ ਵਾਟ ਡੂ ਵੀ ਨੀਡ ਟੂ ਡੂ ਵਧਣਾ ਹੈ we need to increase ਤੇ ਵਧਾਉਣਾ increase ਕਿਸੇ ਨੂੰ ਡਾਊਨ ਨਹੀਂ ਕਰਨਾ don't put anybody down ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਪ੍ਰੋਮਿਸ ਕਰੋ promise in the name of jesus today ਜਿੱਦਾਂ ਕਲਾਕਾਰ ਆਇਆ ਸੀ ਨਾ ਘੜੀ ਕੇ ਪਿੱਛੋਂ ਸੌਂ ਖਾਓ ਹਾਰ ਕੇ ਮੈਨੂੰ ਬੋਲਣਾ ਪਿਆ ਹalleluya ਕਿਉਂਕਿ ਮੈਂ ਨਹੀਂ ਇਹ ਚੀਜ਼ਾਂ ਦੇਖ ਸਕਦਾ ਤੁਹਾਨੂੰ ਪਤਾ ਮੇਰੀ ਆਦਤ ਆ ਮੈਂ ਕਿਹਾ ਇਧਰ ਆ ਭਰਾਵਾ ਭਰਾ ਮੈਂ ਪਹਿਲੋ ਤੈਨੂੰ ਮੈਂ ਦੱਸਾਂ ਯਿਸੂ ਦੇ ਲੋਕ ਸੌਂ ਨਹੀਂ ਖਾਂਦੇ hallelujah ਜਿਹੜੀ ਦੁਨੀਆ ਦੇਖੋ ਇੱਕ ਤਾਂ ਕੰਮ ਸੇ ਕੰਮ ਉਸ ਇਨਸਾਨ ਨੂੰ ਇੱਕ ਤਾਂ ਮੈਂ ਇਹ ਗੱਲ ਸਿਖਾਤੀ ਨਾ ਲੀਸਟ ਦਾ ਗਾਈਸ ਲਰਨ ਸਮਥਿੰਗ ਜੇ ਉਹ ਸਾਡੇ ਕੋਲ ਆਏ ਸੀ ਕਮ ਟੂ ਅਸ ਆਪਾਂ ਇੱਕ ਗੱਲ ਤਾਂ ਸਿਖਾਤੀ ਲੀਸਟ ਉਹਨਾਂ ਨੂੰ ਪਤਾ ਲੱਗ ਗਿਆ ਬਈ ਸੌ ਨਹੀਂ ਖਾਈਦੀ ਹalleluya ਇੱਕ ਨੂੰ ਸਿਖਾਈ ਪਰ ਦੂਜਿਆਂ ਨੇ ਵੀ ਸਿੱਖ ਲਈ ਹੋਣੀ ਨਾਲ ਦੇ ਸਾਰਿਆਂ ਨੇ ਵਾਰ ਟੋਲਡ ਬੀ ਸੌ ਨਹੀਂ ਉਹ ਖਾਣੀ hallelujah ਤੋ ਇਦਾਂ ਆ ਪਰਮੇਸ਼ਰ ਦਾ ਕੰਮ ਇਦਾਂ ਵੱਧਦਾ ਆ ਥਿਸ ਇਜ਼ ਆਰ ਦ ਵਰਕ ਆਫ ਗੋਡ ਇਨਕਰੀਸਸ ਜਿੰਨਾ ਚਿਰ ਕੋਈ ਪਰਮੇਸ਼ਰ ਦੇ ਘਰ ਨਹੀਂ ਆਊਗਾ ਜੋ ਸਮਬਡੀ ਕਮਸ ਇਜ਼ ਅ ਹਾਊਸ ਆਫ ਦ ਲਾਰਡ ਜਿੰਨਾ ਚਿਰ ਕੋਈ YouTube ਤੇ ਜਾ ਕੇ ਪਰਮੇਸ਼ਰ ਦੇ ਕਲਾਮ ਨੂੰ ਨਹੀਂ ਸੁਣੂਗਾ ਚਲ ਐਂਡ ਨੋਬਡੀ ਗੋਸ ਔਨ YouTube ਔਰ ਲਿਸਨਸ ਟੂ ਦ ਵਰਡ ਆਫ ਦ ਲਾਰਡ ਉਹ ਕਦੇ ਵੀ ਬਦਲ ਨਹੀਂ ਸਕਦਾ ਆਈ ਵਿਲ ਨੈਵਰ ਚੇਂਜ ਅੱਜ ਕਿੰਨੇ ਲੋਕ ਆ ਪਾਸਟਰ ਅੰਕਨੁੱਲਾ ਦੀ ਚਰਚ ਵਿੱਚ ਬਦਲ ਕੇ ਅੱਜ ਪ੍ਰਭੂ ਦੀ ਮਹਿਮਾ ਤੇ ਵਡਿਆਈ ਕਰਦੇ ਆ ਹਾਊ ਮਨੀ ਪੀਪਲ ਇਨ ਪਾਸਟਰ ਅੰਕਨੁੱਲਾ ਚਰਚ ਹੈਵ ਚੇਂਜਡ ਐਂਡ ਪ੍ਰੇਜ਼ਡ ਐਂਡ ਗਲੋਰੀਫਾਈਡ ਹਿਸ ਨੇਮ ਕਿਉਂ ਕਰਦੇ ਆ ਕਿਵੇਂ ਕਰਦੇ ਆ ਹਾਊ ਡੂ ਯੂ ਡੂ ਥਿਸ ਉਹਨਾਂ ਦੇ ਕੰਨਾਂ ਤੱਕ ਪਰਮੇਸ਼ਰ ਦੀ ਆਵਾਜ਼ ਗਈ ਦ ਵਰਡ ਦ ਲਾਰਡ ਵੈਂਟ ਟੂ ਦੇ ਈਅਰਸ ਉਹਨਾਂ ਦੇ ਕੰਨਾਂ ਤੱਕ ਪਰਮੇਸ਼ਰ ਦੀ ਆਵਾਜ਼ ਗਈ ਔਰ ਉਹ ਪਰਮੇਸ਼ਰ ਦੇ ਘਰ ਵਿੱਚ ਆਏ ਉਹਨਾਂ ਨੇ ਤੌਬਾ ਕੀਤੀ ਤੇ ਅੱਜ ਪ੍ਰਭੂ ਦੀ ਮਹਿਮਾ ਤੇ ਵਡਿਆਈ ਕਰਦੇ ਆ ਦੇ ਵੈਂਟ ਟੂ ਦ ਹਾਊਸ ਆਫ ਦ ਲਾਰਡ ਦੇ ਰਿਪੈਂਟਡ ਨਾਊ ਦੇ ਵਰਸ਼ਿਪ ਐਂਡ ਪ੍ਰੇਜ਼ ਹalleluya ਮੈਨੂੰ ਕਈ ਭੈਣ ਭਰਾਵਾਂ ਨੇ ਕਿਹਾ ਸੀ ਪਾਸਟਰ ਜੀ ਇਹ ਤੁਸੀਂ ਬੜਾ ਵਧੀਆ ਕੀਤਾ ਵੀ ਆਪਣੀ ਕਲੀਸਿਆ ਦੀਆਂ ਸੀਟਾਂ ਪਹਿਲੋਂ ਰੱਖ ਲਈਆਂ So many were happy that their seats were already kept for them. Mega ki kara ekklesia le kita. I did this for the church. Par mera bas chalda te main apni kursi chhad ke vi baharo aaye nu bithaunda. If it was up to me, if somebody else come from outside or inna karan de bawajood vi main ekklesia de vichon gallan suniyan. Tu baharle lokan nu kyon leke aaya? Why did you bring people from outside to the church? Mainu ajj ik gal da mainu example chahida. Please main sunna chahuna sab to. I want to hear from you. Jiddan ਤੁਹਾਡੇ ਘਰ ਕੋਈ ਮਹਿਮਾਨ ਆਉਂਦਾ ਹੈ Somebody comes to your house ਤੁਸੀਂ ਹੋ ਕ੍ਰਿਸਚੀਅਨ You are Christians ਤੁਹਾਡੇ ਘਰ ਮਹਿਮਾਨ ਆ ਗਿਆ ਕੋਈ ਸਿੱਖ ਪਰਿਵਾਰ ਦਾ Or somebody comes to your house from a Sikh background ਜਾਂ ਕੋਈ ਤੁਹਾਡੇ ਘਰ ਗੈਸਟ ਆ ਗਿਆ Hindu ਪਰਿਵਾਰ ਦਾ Or a guest comes to your house from a Hindu background ਕੀ ਤੁਸੀਂ ਉਹਨੂੰ ਡੋਰ ਤੋਂ ਹੀ ਭੇਜ ਦਵੋਗੇ Will you send him away from your door ਸੱਚ ਬੋਲਣਾ Tell me the truth
नहीं भेजोगे? किता भेज दोगे? Or will you tear him away? अगर जे ताडे घर मेहमान आ गया, if somebody has come to your house, ताडे घर एक कुर्सी है, you have one chair in your house, की तुसी उस कुर्सी नु छड़ के उनु बिठाओगे जां खुद कुर्सी ते बैठे रहोगे? जवाब चाहिदा। Would you give them that chair or would you yourself use that chair? असी उनु कुर्सी देवांगे। हालेलुया। पर साडे लोग पता की कहंदे कलीसिया? What do that chair say? सानू साडा शाबा मोरे होना चाहिदा, दूजा खुद जाना चाहिदा। We need our chair first. Don't worry about nobody else. ਇਸ ਵਾਲੇ ਸਾਡੀ ਕਲੀਸਿਆ ਦਾ ਹਾਲ। This is what some of the people say. ਕਿਉਂ ਨਹੀਂ ਸਮਝਦੇ? ਮੈਂ ਤੁਹਾਨੂੰ ਸਮਝਾਉਣਾ ਚਾਹਣਾ, ਕਿਉਂ ਨਹੀਂ ਸਮਝਦੇ? Why don't people understand? ਭਾਈ ਉਹਨਾਂ ਨੂੰ ਟਾਈਮ ਦੇਵੋ, ਉਹਨਾਂ ਨੂੰ ਜਗ੍ਹਾ ਦੇਵੋ, ਉਹ ਆਉਣਗੇ, ਯਿਸੂ ਨੂੰ ਧਿਆਉਣਗੇ ਤਾਂ ਯਿਸੂ ਨੂੰ ਗ੍ਰਹਿਣ ਕਰਨਗੇ। ਹਾਲੇਲੂਇਆ। ਮੇਰੀ ਗੱਲ ਨੂੰ ਸਮਝ ਰਹੇ? ਮੈਨੂੰ ਜਵਾਬ ਚਾਹੀਦਾ ਸੀ, ਤੁਹਾਡੇ ਕੋਲੋਂ ਚਾਹੀਦਾ ਸੀ। ਆਮੇਨ। ਕਿਉਂਕਿ ਇਸੇ ਤਰ੍ਹਾਂ ਹੀ ਆ, ਅੱਜ ਸਮਝਣ ਦੀ ਆਪਣੀ ਸੋਚ ਨੂੰ ਸਾਨੂੰ ਬਦਲਣ ਦੀ ਜ਼ਰੂਰਤ ਹੈ। We need to change our thinking. ਜਿੱਦਣ ਇਹ ਸੋਚ ਬਦਲੀ ਗਈ, ਮੈਂ ਕਹਿੰਦਾ ਤੁਸੀਂ ਵੀ ਮੇਰੇ ਵਾਂਗੂ ਪਲਪਟ ਤੇ ਖੜੇ ਹੋਵੋਗੇ ਜੀ। ਮੈਂ ਸੱਚੀ ਦੱਸਾਂ, ਮੈਂ ਨਹੀਂ ਸੀ ਇਹ ਗੱਲ ਕਰਨੀ ਚਾਹੁੰਦਾ, ਮੈਂ ਨਹੀਂ ਸੀ ਮੈਸੇਜ ਭੇਜਣਾ ਚਾਹੁੰਦਾ। ਮੈਂ ਕਿਹਾ ਜੇ ਪਾਸਟਰਾ ਜੇ ਮੈਸੇਜ ਨਾ ਗਿਆ, ਤੇਰੀ ਡੋਰ ਖੜਕ ਪੈਣੀ ਆ ਗਈ, ਤੇਰੀ ਡੋਰ ਘਰ ਦੀ ਖੜਕ ਪੈਣੀ ਆ। ਕਲੀਸਿਆ ਨੇ ਕਹਿਣਾ ਲੈ ਸਾਨੂੰ ਹੁਣ ਛੱਡਤਾ। ਹਾਲੇਲੂਇਆ। ਗੱਲ ਸੱਚ ਹੈ ਜਾਂ ਝੂਠ ਹੈ? ਸੱਚ ਹੈ, ਕਿਉਂਕਿ ਕਲੀਸਿਆ ਨੂੰ ਵੀ ਦੇਖਣਾ ਪੈਂਦਾ ਹੈ। ਉਹ ਮੈਂ ਆ ਜ਼ਿੰਮੇਵਾਰ ਭਾਈ, ਮੈਂ ਤੁਹਾਡਾ ਚਰਵਾਹਾ ਆ, ਤੁਸੀਂ ਮੇਰੀਆਂ ਭੇਡਾਂ, ਮੈਨੂੰ ਪਤਾ ਮੈਂ ਭੇਡਾਂ ਨੂੰ ਕਿੱਦਾਂ ਰੱਖਣਾ। Hallelujah. Shepherd, you're my sheep. I know how to keep my sheep. Main changiyan nu vi janda te main maadiyan nu vi janda. I know the good sheep and I know the bad sheep. Yeshu kehnda hai, Jesus says, tusi meriyan peeda ho, you are my sheep, te tusi meri awaaz nu sun ke mere piche aunde ho, you listen to my voice and you follow me. Main pehla vi dass chuka ki jehdi peeda hundiyan unna di nigah jehdi hundi oh lage di hundi hai, door di nahi. So the sheep, they are short sighted. ਉਹ ਆਪਣੇ ਚਰਵਾਹੇ ਨੂੰ ਦੇਖਦੀਆਂ ਨਹੀਂ, ਉਹਦੀ ਆਵਾਜ਼ ਨੂੰ ਸੁਣ ਕੇ ਆ ਜਾ ਸੁਣ ਕੇ ਆਉਂਦੀਆਂ। They listen to his voice. ਇਸੇ ਕਰਕੇ ਖੁਦਾਵੰਦ ਨੇ ਪ੍ਰਭੂ ਯੇਸ਼ੂ ਨੇ ਐਗਜ਼ੈਂਪਲ ਭੇਡਾਂ ਦਾ ਦਿੱਤਾ। This is why God used the sheep as an example. ਹਾਲੇਲੂਇਆ। ਇਸੇ ਕਰਕੇ ਪਰਮੇਸ਼ਰ ਨੇ ਕਿਹਾ ਕਿ ਮੇਰੀਆਂ ਭੇਡਾਂ ਮੇਰੀ ਆਵਾਜ਼ ਨੂੰ ਸੁਣ ਕੇ, ਕਹਿ ਸਕਦਾ ਸੀ ਮੇਰੀਆਂ ਭੇਡਾਂ ਮੈਨੂੰ ਦੇਖ ਕੇ ਆਉਂਦੀਆਂ। ਸਮਝਦੇ ਮੇਰੀ ਗੱਲ ਨੂੰ? ਤਾਲੀ ਮਾਰੋ। ਇਹ ਵੀ ਕਹਿ ਸਕਦਾ ਸੀ ਉੱਥੇ ਐਗਜ਼ੈਂਪਲ ਦੇ ਵਿੱਚ, ਮੇਰੀਆਂ ਭੇਡਾਂ ਮੈਨੂੰ ਦੇਖ ਕੇ ਮੇਰੇ ਵੱਲ ਆਉਂਦੀਆਂ, ਪਰ ਨਹੀਂ, ਉੱਥੇ ਐਗਜ਼ੈਂਪਲ ਕੀ ਦਿੱਤਾ ਗਿਆ? ਮੇਰੀਆਂ ਭੇਡਾਂ ਮੇਰੀ ਆਵਾਜ਼ ਨੂੰ ਸੁਣ ਕੇ। ਹਾਲੇਲੂਇਆ। ਕਿਉਂਕਿ ਦੇਖ ਕੇ, ਅਸੀਂ ਲੋਕ ਦੇਖ ਕੇ ਨਹੀਂ ਕੁਛ ਕਰਦੇ, ਸਮਝ ਕੇ ਸੁਣ ਕੇ ਫਿਰ ਸਾਡੇ ਅੰਦਰ ਦਿਮਾਗ 'ਚ ਪੈਂਦਾ। ਹਾਲੇਲੂਇਆ। ਅੱਖ ਫੜ ਕੇ ਕਿਤੇ ਮਾੜੀ ਜੀ ਵੀ ਅੱਖ ਫਰਕ ਜਾਵੇ, ਨਾਲ ਹੀ ਕਹਿੰਦਾ, ਨਾਲ ਹੀ ਗਵਾਂਢੀ ਨੂੰ ਦੱਸਣ ਲੱਗ ਪਈਦਾ, ਯਾਰ ਅੱਜ ਮੇਰੀ ਸਵੇਰ ਦੀ ਅੱਖ ਫਰਕਦੀ ਹੈ। My eyes should be good. ਪਰ ਕਦੇ ਸੋਚ ਕੇ ਦੇਖ ਬੰਦਿਆ, ਕਿੰਨੀਆਂ ਗਲਤੀਆਂ ਕਰਦਾ, ਇਹ ਅੱਖ ਤੈਨੂੰ ਸਾਰੀ ਦਿਹਾੜੀ ਦੇਖਦੀ ਹੈ, ਤੇ ਇਹ ਕਿੰਨਾ ਕਰੋੜਾ ਪਾਉਂਦੀ ਹੈ। ਸਾਰੀ ਕਦੇ ਮਾਰ ਲਈ ਕਰਦੇ ਹੋ ਜਾਂ ਨਹੀਂ ਕਰਦੇ ਗਲਤੀਆਂ? ਕਿੰਨੀਆਂ ਗਲਤੀਆਂ ਕਰਦੇ ਆ, ਇਹ ਅੱਖ ਕਿੰਨਾ ਕਰੋੜਾ ਪਾਉਂਦੀ ਹੈ? How many times you sin a day? Does your eye tell you when you sin? ਪਰ ਤੁਸੀਂ ਜਦੋਂ ਵੇਖਦੇ ਹੋ, when you look, ਕਿੰਨੀਆਂ ਗਲਤੀਆਂ ਕਰਦੇ ਹੋ, how many sins, ਤੇ ਕਿੰਨੀ ਅੱਖ ਰੌਲਾ ਪਾਉਂਦੀ ਹੈ, ਇਹ ਸੋਚਣਾ। ਅੱਖ ਜੇ ਰੌਲਾ ਪਾਉਂਦੀ ਨਹੀਂ, ਬੰਦੇ ਨੂੰ ਵੀ ਰੌਲਾ ਨਹੀਂ ਪਾਉਣਾ ਚਾਹੀਦਾ। ਫਰਕਦੀ ਹੈ ਤੇ ਫਰਕਦੇ ਹੋ। ਹਾਲੇਲੂਇਆ। ਇਹ ਤਾਂ ਫਰਕਦੀ ਹੈ, ਤੁਹਾਡੇ ਕੰਮ ਪੁੱਠੇ ਦੇਖੇ ਉਹਨੇ ਤਾਂ ਫਰਕਦੀ ਹੈ। ਜਿੱਦਣ ਸਿੱਧੇ ਕਰ ਲਾ ਪਏ, ਅੱਖ ਫਰਕ ਨੂੰ ਹਟ ਜਾਏਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਲੈਸ ਕਰੇ। ਸਭ ਜਨ ਖੜੇ ਹੋਈਏ, ਪਲੀਜ਼ ਦੁਆ ਕਰਦੇ ਆ। ਪ੍ਰਭੂ ਤੁਹਾਨੂੰ ਗਹਿਰੇ ਬਚਨਾਂ ਦੇ ਨਾਲ, ਗਹਿਰੀਆਂ ਗੱਲਾਂ ਦੇ ਨਾਲ ਬਲੈਸ ਕਰੇ। ਆਓ ਆਪਣੀ ਅੱਖਾਂ ਨੂੰ ਬੇਟੀਆਂ ਸਭ ਜਨ, ਤੋ ਮੈਂ ਇੱਕ ਵਾਰ ਚਾਹਾਂਗਾ ਕਿ ਜਿੰਨੇ ਲੰਗਰ ਲੈ ਕੇ ਅੱਜ ਆਏ ਨੇ, ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਮੈਂ ਪਾਸਟਰ ਜੀ ਨੂੰ ਕਿਹਾ ਸੀ, ਸ਼ਾਇਦ ਇਹ ਵੀ ਭੁੱਲ ਗਏ, ਨਿਊ ਈਅਰ 'ਤੇ ਨਵੇਂ ਸਾਲ 'ਤੇ ਲੰਗਰ